ਕਰਨ ਤੋਂ ਪਹਿਲਾਂ ਆਓ ਝਾਤ ਪਾ ਲੈਂਦੇ ਹਾਂ ਕੁਝ ਚੋਣਵੀਆਂ ਕੁੱਤੇ ਖਾਣੀਆਂ ਦੇ ਉੱਤੇ। ਆਸਟ੍ਰੇਲੀਆ ਵਿੱਚ ਲੰਡਰ ਕਿਰਤ ਬਰਫ਼ 'ਚ ਰੇਸਾ ਲਾਉਂਦਿਆਂ ਦੇ ਚਿੱਤੜ ਹੋਏ ਗਾਇਬ। ਮੰਗਤੇ ਟੱਬਰ ਦੀ ਕਿਸੇ ਸਬਸਕ੍ਰਾਈਬਰ ਵੱਲੋਂ ਕੀਤੀ ਗਈ ਦਾਅਵਤ, ਪਰ ਇਹ ਕੰਜਰ ਟੱਬਰ ਦਾਅਵਤ ਖਾਣ ਗਿਆ ਘਰ ਉੱਤੇ ਹੀ ਕਬਜ਼ਾ ਕਰਕੇ ਬਹਿ ਗਿਆ ਹੈ। ਪੀੜਿਤ ਪਰਿਵਾਰ ਨੇ DC ਅੰਮ੍ਰਿਤਸਰ ਨੂੰ ਲਿਖਤ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਵੇਖਣਾ ਹੋਵੇਗਾ ਕਿ ਹੁਣ ਪ੍ਰਸ਼ਾਸਨ ਇਸ ਉੱਤੇ ਕੀ ਐਕਸ਼ਨ ਲੈਂਦਾ ਹੈ। ਅਤੇ ਹੁਣ ਖਬਰ ਪੰਜਾਬ ਤੋਂ। ਪੰਜਾਬ ਦੇ ਵਿੱਚ ਕਰੋਨਾ ਦੇ ਚੱਲਦਿਆਂ 8ਵੀਂ ਦੇ ਵਿਦਿਆਰਥੀ ਨੇ 7ਵੀਂ ਦੇ ਵਿਦਿਆਰਥੀ ਨਾਲ ਕਰਾਈ ਮੰਗਣੀ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ ਸਾਡੇ ਸੰਵਾਦਦਾਤਾ ਚਿੱਤੜ ਕੋਟ ਤੋਂ। ਅਤੇ ਮਾਮਲਾ ਸਲਾ ਕਿ ਸ਼ਕੂਨ ਹੈ। ਤੁਸੀਂ ਵੀ ਸਾਰਿਆਂ ਨੇ ਇੰਟਰਨੈਟ 'ਤੇ ਆਹ ਫੋਟੋ ਬੜੀ ਵੇਖੀ ਹੋਣੀ ਜਿੱਥੇ ਮੁੰਡੇ ਨੇ ਤੋਤੀਆ ਰੰਗ ਦੀ ਪੱਗ ਅਤੇ ਕੁੜੀ ਨੇ ਤੋਤੀਆ ਰੰਗ ਦਾ ਸ਼ਰਾਰਾ ਪਾਇਆ। ਮੈਨੂੰ ਵੀ ਇਹ ਵੀਡੀਓ ਮਿਲੀ ਨਾ ਜਿਹਦੇ 'ਚ ਮੁੰਡਾ ਭੰਗੜਾ ਪਾਉਂਦਾ ਪਿਆ ਅਤੇ ਮੁੰਡੇ ਦਾ ਮੰਗਣਾ ਹੁੰਦਾ ਪਿਆ ਹੈ, ਮੁੰਡਾ ਭੰਗੜਾ ਬੜਾ ਵਧੀਆ ਪਾ ਰਿਹਾ ਅਤੇ ਮੇਰੇ ਸਾਹਮਣੇ ਵੀ ਵੀਡੀਓ ਆਈ ਅਤੇ ਮੈਂ ਇੱਦਾਂ ਇਗਨੋਰ ਕਰ ਛੱਡੀ। ਮੈਂ ਕਿਹਾ ਆਉਂਦੀਆਂ ਰਹਿੰਦੀਆਂ ਇੱਦਾਂ ਦੀ ਵੀਡੀਓ। ਬਾਅਦ 'ਚ ਸ਼ਾਮਾਂ ਨੂੰ ਮੈਨੂੰ ਵਟਸਐਪ 'ਤੇ ਇੱਕ ਮੈਸੇਜ ਆਇਆ, ਕਹਿੰਦੇ ਭਾਅ ਜੀ ਆਹ ਕੁੜੀ ਦਾ ਨਾਂ ਹੈ ਤਵਲੀਨ ਅਤੇ ਮੁੰਡੇ ਦਾ ਨਾਂ ਪੰਨੂ, ਤੁਸੀਂ ਯੂਟਿਊਬ 'ਤੇ ਮਾੜਾ ਜਿਹਾ ਭਰ ਕੇ ਵੇਖੋ। ਮੈਂ ਭਰ ਕੇ ਵੇਖਿਆ ਅਤੇ ਪੰਜਾਬ ਦਾ ਜਿੰਨਾ ਪ੍ਰਦੂਸ਼ਣ, ਜਿੰਨਾ ਕੂੜਾ ਕਰਕਟ, ਜੋ ਗੰਦੇ ਨਾਲਿਆਂ ਦਾ ਪਾਣੀ, ਜਿੰਨਾ ਫੈਕਟਰੀਆਂ ਦਾ ਧੂੰਆਂ, ਸਾਰਾ ਮੇਰੇ ਸਾਹਮਣੇ ਆ ਗਿਆ। ਇਹ ਤਾਂ ਕੰਜਰ ਵਲੋਗਰ ਨੇ, ਇਹ ਤਾਂ ਸਿਰੇ ਦੇ ਬੇਸ਼ਰਮ ਨੇ। ਮੈਨੂੰ ਤਾਂ ਹੁਣ ਪਤਾ ਲੱਗਾ, ਤੁਹਾਡੇ 'ਚ ਵੀ ਕਈਆਂ ਨੂੰ ਬਹੁਤ ਘੱਟ ਪਤਾ ਹੋਣਾ ਵੀ ਇਹ ਵਲੋਗਰ ਨੇ, ਬੜੇ ਚਿਰ ਦੇ ਵਲੋਗਰ ਨੇ। ਇਹਦਾ ਨਾਂ ਪੰਨੂ ਨਹੀਂ, ਇਹਦਾ ਨਾਂ ਪੁੰਨੂ ਆਸ਼ਕ ਹੋਣਾ ਚਾਹੀਦਾ ਸੀ। ਇਹ ਸਾਲਾ ਤੁਰਦਾ ਉੱਥੋਂ ਅੰਮ੍ਰਿਤਸਰ ਤੋਂ ਅਤੇ ਕੁੜੀ ਰਹਿੰਦੀ ਕਿਤੇ ਪਟਿਆਲੇ, ਅੰਮ੍ਰਿਤਸਰ ਤੋਂ ਰੋਜ਼ ਜਾਂਦਾ ਕੁੜੀ ਨੂੰ ਚੱਕਣ 'ਤੇ, ਮੁੜ ਕੇ ਟਿਕਟੋਕ ਦੀਆਂ ਵੀਡੀਓ ਬਣਾਉਂਦੇ ਨੇ, ਫਿਰ ਕਦੀ ਜਾਂਦੇ ਨੇ ਖਾਣਾ ਖਾਣ ਰੈਸਟੋਰੈਂਟਾਂ 'ਚ। ਬੜਾ ਗੰਦ ਪਾਇਆ ਸੀ ਇਹਨਾਂ ਨੇ। ਮੈਨੂੰ ਹੁਣ ਪਤਾ ਲੱਗਾ ਵੀ ਸਾਲੇ ਨਿੱਕੇ ਨਿੱਕੇ ਅਜੇ ਤੱਕ ਆਂਡੇ 'ਚੋਂ ਫੁੱਟੇ ਹੀ ਨੇ ਸਾਲੇ। ਤੁਹਾਡੇ ਤੋਂ ਵੱਡਾ ਤਾਂ ਮੇਰਾ ਕੱਦੂ ਹੋਏ, ਆਹ ਚੱਪਣ ਕੱਦੂ, ਪਤਾ ਨਹੀਂ ਕੀ ਆ ਕੱਦੂ, ਇਹ ਤੁਹਾਡੇ ਤੋਂ ਵੱਡਾ ਹੋਵੇ। ਇਹਨੂੰ ਅਜੇ ਤੱਕ ਨਹੀਂ ਅਸੀਂ ਪਕਾਇਆ ਵੀ ਚੱਲ ਤੇਰੀ ਉਮਰ ਅਜੇ ਤੱਕ ਕੱਚੀ ਹੈ, ਕੱਚੀ ਕਲੀ ਅਜੇ ਤੱਕ, ਤੈਨੂੰ ਕੀ ਪਕਾਉਣਾ। ਅਤੇ ਇਹ ਸਾਲੇ ਅਜੇ ਤੱਕ ਕੱਲ੍ਹ ਦੇ ਆਂਡੇ ਸਾਲੇ। ਫਿਰ ਜਿਸ ਦਿਨ ਮੁੰਡੇ ਦਾ ਮੰਗਣਾ ਹੁੰਦਾ ਹੈ ਨਾ, ਜਿਸ ਦਿਨ ਤੁਸੀਂ ਸਾਰੀ ਵੀਡੀਓ ਵੇਖੀ ਉਹ ਭੰਗੜੇ ਵਾਲੀ, ਸ਼ਰਾਰੇ ਵਾਲੀ, ਧੋਤੀਏ ਰੰਗ ਵਾਲੇ ਸ਼ਰਾਰੇ ਵਾਲੀ, ਉਸੇ ਸ਼ਾਮ ਨੂੰ ਕੁੜੀ ਅਤੇ ਮੁੰਡਾ ਲਾਈਵ ਹੁੰਦੇ ਨੇ ਇੰਸਟਾਗ੍ਰਾਮ 'ਤੇ। ਕੁੜੀ ਆਪਣੇ ਘਰ ਬੈਠੀ ਅਤੇ ਮੁੰਡਾ ਆਪਣੇ ਘਰ ਬੈਠਾ ਅਤੇ ਇੰਸਟਾਗ੍ਰਾਮ 'ਤੇ ਲਾਈਵ ਹੁੰਦੇ ਵੀ ਕੰਜਰੋ, ਅੱਗੇ ਪਿੱਛੇ ਤੁਸੀਂ ਦੋਨੇ ਇਕੱਠੇ ਹੁੰਦੇ ਹੋ ਅਤੇ ਜਿੱਦਣ ਤੁਹਾਡਾ ਮੰਗਣਾ ਹੋਇਆ ਉਸ ਤੋਂ ਬਾਅਦ ਤੁਸੀਂ ਬੜੇ ਸੰਸਕਾਰੀ ਬਣ ਗਏ। ਉਸ ਦਿਨ ਆਪਣੇ ਆਪਣੇ ਘਰੋਂ ਲਾਈਵ ਹੁੰਦੇ ਪਏ ਹੋ, ਹੈਂ, ਅਤੇ ਪਹਿਲਾਂ ਚੱਲਦਾ ਸੀ ਦੋਨਾਂ ਦਾ ਵੀ ਉਸੇ ਦਿਨ ਵੀ ਸਾਲੇ ਇਕੱਠੇ ਆ ਜਾਓ। ਲੋਕਾਂ ਦੀ ਅੱਛਾ, ਲੋਕ ਡਿਮਾਂਡ ਕੀ ਕਰਦੇ ਪਏ ਨੇ ਵੀ ਕਿੱਡੇ ਅਨੁਸ਼ਕਾ ਸ਼ਰਮਾ ਅਤੇ ਵਿਰਾਟ ਕੋਹਲੀ ਬਣੇ ਨੇ, ਕਿੱਡੇ ਅਨੁਸ਼ਕਾ ਅਤੇ ਵਿਰਾਟ ਕੋਹਲੀ ਬਣਦੇ ਨੇ। ਲੋਕਾਂ ਦੀ ਡਿਮਾਂਡ ਹੈ ਕਿ ਆਪਣੇ ਇੰਗੇਜਮੈਂਟ ਵਾਲੀ ਰਿੰਗ ਦਿਖਾਓ। ਲੋ ਬੇੜਾ ਬਹਿ ਜੇ ਇਹੋ ਜਿਹੇ ਲੋਕਾਂ ਦਾ, ਮੈਂ ਤਾਂ ਕਹਿੰਦਾ ਤੁਹਾਨੂੰ ਸਾਲਿਓ, ਤੁਹਾਨੂੰ ਕਬਜ਼ ਹੋ ਜੇ, ਸਾਰਿਆਂ ਨੂੰ ਕਬਜ਼ ਹੋ ਜੇ ਸਾਲਿਓ, ਤੁਹਾਨੂੰ ਟੱਟੀਆਂ ਲੱਗ ਜਾਣ ਭੈਣ ਚੋ, ਡਾਕਟਰ ਹੀ ਨਾ ਮਿਲੇ ਤੁਹਾਨੂੰ, ਹਰਾਮ ਦੇ ਉਹ ਜਿਹੜੇ ਪੁੱਛਦੇ ਨੇ। ਫਿਰ ਤੁਸੀਂ ਇਹਨਾਂ ਦੀ ਯੂਟਿਊਬ 'ਤੇ ਭਰ ਕੇ ਵੇਖਿਓ ਆ ਜਿਹੜੇ ਤਵਲੀਨ ਪੰਨੂ ਅੰਗੇਜਮੈਂਟ ਲਾਈਵ ਆਏਗਾ ਤੁਹਾਡੇ ਸਾਹਮਣੇ ਇੰਸਟਾਗ੍ਰਾਮ ਦਾ ਲਾਈਵ ਇੱਕ। ਅਤੇ ਫਿਰ ਲੋਕ ਕੀ ਕਹਿੰਦੇ ਪਹਿਣੇ ਵੀ ਤੁਹਾਡਾ ਲਵ ਮੈਰਿਜ, ਲਵ ਸਟੋਰੀ ਕਦੋਂ ਆਏਗੀ, ਲਵ ਸਟੋਰੀ ਵਲੋਗ ਕਦੋਂ ਆਏਗਾ। ਵੇਖੋ ਉਹ ਸਾਲੇ ਉਹ ਕੰਜਰੋ, ਆਪਣੀਆਂ ਭੈਣਾਂ ਨੂੰ ਦਿਓ ਮੇਰਾ ਨੰਬਰ ਅਤੇ ਮੈਂ ਬਣਾਉਣਾ ਉਹਨਾਂ ਦੇ ਨਾਲ ਲਵ ਸਟੋਰੀ, ਨਾਲ ਪੈਸੇ ਵੀ ਦੇਵਾਂਗਾ। ਸਾਲੇ ਮੇਰੇ ਲਵ ਸਟੋਰੀ ਵਲੋਗ ਕਦੋਂ ਆਏਗਾ, ਲਵ ਸਟੋਰੀ ਵਲੋਗ ਕਦੋਂ ਆਏਗਾ। ਜਿੱਦਣ ਤੁਹਾਡੀ ਬੇਬੇ ਮੇਰੇ ਕੋਲ ਆ ਗਈ ਨਾ ਇਟਲੀ ਪਹੁੰਚ ਗਈ, ਉਸੇ ਦਿਨ ਲਵ ਸਟੋਰੀ ਵਲੋਗ ਆਏਗਾ। ਭੈਣ ਦੇ ਯਾਰ ਸਾਲੇ ਮੇਰੇ, ਲਵ ਸਟੋਰੀ ਵਲੋਗ ਕਿੱਦਣ ਆਏਗਾ, ਅਤੇ ਉਹ ਵੀ ਅੱਗੋਂ ਦੱਸਦੇ ਪੈਣ, ਜਲਦੀ ਆਏਗਾ ਵੀ ਜਿੱਦਾਂ ਸਾਲਿਆਂ ਨੇ ਪਤਾ ਨਹੀਂ ਕਿਹੜਾ ਭੈਣ 'ਚ ਦੌੜਾਂ 'ਚ ਗੋਲਡ ਮੈਡਲ ਜਿੱਤਿਆ। ਡੁੱਬ ਕੇ ਮਰ ਜਾਓ ਸਾਲਿਓ, ਡੁੱਬ ਕੇ ਮਰ ਜਾਣ ਇੱਦਾਂ ਦੇ ਘਰਦਿਆਂ ਦੇ ਜਿਹੜੇ ਜੱਜ ਦਿੰਦੇ ਨੇ। ਵਿਆਹ ਤੋਂ ਪਹਿਲਾਂ ਕੁੜੀ ਮਿਲਦੀ ਪਈ ਹੈ, ਵਿਆਹ ਵੀ ਨਹੀਂ ਹੋਇਆ, ਕਿੱਥੇ ਮੰਗਣਾ ਹੈ, ਮੰਗਣੇ ਤੋਂ ਪਹਿਲਾਂ ਕੁੜੀ ਮਿਲਦੀ ਪਈ ਹੈ, ਪਹਿਲਾਂ ਹੀ ਸਾਰੇ ਰੰਗ ਰਲੀਆਂ ਬਣਾਈਆਂ ਨੇ ਇਹਨਾਂ ਨੇ, ਸਾਰਾ ਕੁਛ ਤਾਂ ਪਹਿਲਾਂ ਹੀ ਵੇਖਿਆ। ਕੀ ਇੱਦਾਂ ਦੇ ਬੰਦੇ ਨੇ ਕੀ ਸੁਹਾਗ ਰਾਤ ਅਤੇ ਕੀ ਹਨੀਮੂਨ, ਕੋਈ ਇਹਨਾਂ ਦੇ ਜ਼ਿੰਦਗੀ 'ਚ ਸਸਪੈਂਸ ਨਹੀਂ ਹੋਇਆ, ਸਾਰਾ ਕੁਛ ਤਾਂ ਪਹਿਲਾਂ ਵੇਖਿਆ। ਉਹਨੂੰ ਵੀ ਸਾਰਾ ਕੁਛ ਪਤਾ ਹੈ ਵੀ ਇਹਦੇ ਕੱਛਾਂ 'ਚ ਮੁਸ਼ਕ ਆਉਂਦੀ ਕਿ ਨਹੀਂ ਆਉਂਦੀ, ਕੱਛਾ ਇਹਨੇ ਕਿਹੜੇ ਬ੍ਰਾਂਡ ਦਾ ਪਾਇਆ, ਅਗਲੀ ਭੈਣ 'ਚ ਮੇਰੇ ਕੋਲ ਸੁਣਨ ਲੱਗੇ, ਸਾਰਾ ਕੁਛ ਤਾਂ ਪਤਾ ਹੁੰਦਾ। ਕੋਈ ਜ਼ਿੰਦਗੀ ਦਾ ਮਜ਼ਾ ਨਹੀਂ ਹੈ ਭੈਣ 'ਚ ਉਹਨਾਂ ਦੀ, ਫੋਕੀ ਲਾਈਫ ਸਾਲਿਆ ਮੇਰਿਆਂ ਦੀ, ਫੋਕੀ ਲਾਈਫ ਦਾ। ਜ਼ਿੰਦਗੀ ਦਾ ਮਜ਼ਾ ਆਉਂਦਾ ਵੀ ਜਦੋਂ ਤੁਹਾਡਾ ਇੰਗੇਜਮੈਂਟ ਹੋਵੇ, ਚਾਹੇ ਤੁਹਾਡੀ ਲਵ ਮੈਰਿਜ ਹੈ, ਹੈ ਨਾ, ਵੀ ਇੰਗੇਜਮੈਂਟ ਹੁੰਦੀ ਹੈ, ਕੁੜੀ ਅਤੇ ਮੁੰਡਾ ਰਾਤ ਨੂੰ ਮਿਲਦੇ ਨੇ, ਬਸ ਉਹ ਰੋਮੈਂਟਿਕ ਬੰਦਾ ਹੁੰਦਾ। ਕੀ ਰੋਮੈਂਟਿਕ ਪੁਣਾ ਇਹਨਾਂ ਦੀ ਜ਼ਿੰਦਗੀ 'ਚ, ਕੰਜਰ ਪੁਣਾ ਸਾਲੇ ਮੇਰਿਆਂ ਦੀ 'ਚ। ਮੈਂ ਤੁਹਾਨੂੰ 8-9 ਮਹੀਨੇ ਪਹਿਲਾਂ ਕਿਹਾ ਸੀ ਵੀ ਇਹ ਕੰਮ ਬੜੇ ਵਿਗੜਨ ਵਾਲੇ, ਮੈਂ ਵੀਡੀਓ ਬਣਾਈ ਸੀ 'ਚ ਮੈਂ ਕਿਹਾ ਸੀ ਕਿ 8ਵੀਂ ਪਾਸ ਹੁੰਦਿਆਂ ਹੀ, ਪਤਾ ਨਹੀਂ ਪਾਸ ਹੁੰਦੇ ਆ ਹੋਣਾ ਵੀ ਕਿ ਨਹੀਂ, 8ਵੀਂ ਪਾਸ ਹੁੰਦਿਆਂ ਹੀ ਇਹਨਾਂ ਸਾਲਿਆਂ ਨੇ ਲੱਗ ਜਾਣਾ ਵਲੋਗਿੰਗ 'ਤੇ, ਚੂੜਾ ਪਾ ਕੇ ਆਇਆ ਕਰਨਾ। ਕੁਛ ਕੁ ਬੰਦਿਆਂ ਨੇ ਤਾਂ ਇੱਦਾਂ ਦੇ ਕੰਮ ਕਰਿਆ ਕਰਨਾ, ਅੱਜ ਕੱਲ੍ਹ ਕਨੇਡਾ ਜਿਹੜੇ ਹੁੰਦੇ ਆਪਾਂ ਫੇਕ ਮੈਰਿਜਾਂ, ਇੱਦਾਂ ਹੋਇਆ ਕਰਨਾ ਵਲੋਗਿੰਗ ਵਾਸਤੇ ਫੇਕ ਮੈਰਿਜ, ਵੀ ਅੱਧੀ ਯੂਟਿਊਬ ਦੀ ਕਮਾਈ ਤੇਰੀ ਅਤੇ ਅੱਧੀ ਮੇਰੀ, ਬਸ ਅਸੀਂ
ਯੂਟਿਊਬ 'ਤੇ ਸ਼ੋਅ ਕਰਨਾ ਕਿ ਮਿਸਟਰ ਐਂਡ ਮਿਸਿਜ਼ ਆ, ਲੋਕਾਂ ਨੂੰ ਛਿੱਕੂ ਦਾ ਪਤਾ ਲੱਗਦਾ, ਲੋਕ ਕਿਹੜੇ ਇੱਥੇ ਸਾਲੇ ਤੁਹਾਡਾ ਮੈਰਿਜ ਸਰਟੀਫਿਕੇਟ ਵੇਖਣ ਲੱਗੇ ਨੇ ਵੀ ਤੁਹਾਡਾ ਵਾਕਿਆ ਵਿਆਹ ਹੋਇਆ, ਲੋਕਾਂ ਨੂੰ ਕੀ, ਲੋਕਾਂ ਨੂੰ ਜੋ ਮਰਜ਼ੀ ਦਿਖਾਈ ਜਾਓ, ਲੋਕਾਂ ਨੂੰ ਲੋਕ ਤਾਂ ਛਦਾਈ ਨੇ ਜਿਹੜੇ ਵੇਖਦੇ ਨੇ ਇੱਦਾਂ ਦੇ ਨੇ, ਕੋਈ ਵੇਖਦਾ ਨਹੀਂ ਕੋਈ ਚੀਜ਼ ਚੱਜਦੀ ਮਿਲਦੀ ਵੀ ਕੋਈ ਨਹੀਂ, ਗੂੰ ਪਰੋਸ ਦੋ ਇਹਨਾਂ ਨੂੰ, ਇਹਨਾਂ ਨੂੰ ਕਹੋ ਗੂੰ ਦੇ ਵਿੱਚ ਵਿਟਾਮਿਨ ਹੁੰਦੇ ਨੇ, ਇਹਨਾਂ ਨੇ ਉਹ ਖਾਣ ਲੱਗ ਪੈਣਾ, ਚੁੱਧ ਗੰਦ ਪਾਇਆ ਸਾਲਿਆਂ ਮੇਰੇ ਨੇ ਤੁਹਾਡੀ, ਮੈਂ ਬੇਬੇ ਨੂੰ ਮੈਂ ਕੱਦੂ ਸਾਲਿਆ, ਮੇਰਾ ਦਿਲ ਕਰਦਾ ਮੈਂ ਤੇਰੇ ਮੂੰਹ 'ਤੇ ਕੱਦੂ ਚੱਕ ਕੇ ਮਾਰਾਂ ਭੈਣ ਚੋ, ਹੁਣ ਆ ਜਿਹੜੀ ਲੰਡੀ ਗੁਰਲੀਨ ਦੀ, ਵਾਹਵਾ ਦਿਨ ਹੋ ਗਏ ਲੰਡੀ ਗੁਰਲੀਨ ਦੀ, ਲੰਡੀ ਗੁਰਲੀਨ ਦੀ ਕੁੱਤੇ ਖੜੀ ਨਹੀਂ ਹੋਈ, ਇਹ ਵੀ ਗਈ ਸੀ ਪਹਾੜਾਂ 'ਚ ਘੁੰਮਣ, ਬਰਫ ਬੁਰਫ 'ਚ ਵੀ ਘੀਸੀਆਂ ਕਰਕੇ ਆਈ, ਉੱਥੇ ਬਰਫ ਦੇ ਪਹਾੜ 'ਤੇ ਚੜ੍ਹਦੀ ਸੀ ਫਿਰ ਥੱਲੇ ਆਉਂਦੀ ਸੀ ਹੈ ਘੀਸੀਆਂ ਕਰਦੀ ਕਰਦੀ, ਇਹਨੇ ਵਿੱਚ ਚਿੱਤੜ ਚੁੱਤੜ ਵਾਹਵਾ ਛਲਾ ਕੇ ਆਈ ਉੱਥੋਂ, ਫਿਰ ਆਈ ਹੈ ਅਤੇ ਅਗਲੇ ਦਿਨ ਆਉਂਦੀ ਨਾ ਇਹਦਾ ਘਰ ਵਾਲਾ ਬਿਮਾਰ ਹੋ ਗਿਆ, ਉਹਦੇ ਹੱਥ ਪੈਰ ਸੁੱਜਣ ਲੱਗ ਪਏ ਨੇ, ਅਤੇ ਫਿਰ ਨਾ ਡਾਕਟਰ 'ਤੇ ਜਾਣ ਤੋਂ ਪਹਿਲਾਂ ਵਲੋਗ ਬਣਾਉਂਦੀ ਵੀ, ਕਹਿੰਦੀ ਗਾਇਸ ਅਸੀਂ ਅੱਜ ਡਾਕਟਰ ਕੋਲ ਨਾ ਇਹ ਐੱਮ ਆਰ ਆਈ ਕਰਾਉਣ ਜਾਣੀ ਦੇ, ਐਕਸਰੇ ਉੱਥੇ ਕਰਾਉਣ ਜਾਣੇ ਨੇ, ਐੱਮ ਆਰ ਆਈ ਕਰਾਉਣ ਜਾਣੀ ਤਾਂ ਬੜੇ ਲੇਟ ਹੁੰਦੇ ਪਏ, ਅਤੇ ਲੇਟ ਹੁੰਦੀ ਵੀ ਲੇਟ ਹੁੰਦੀ ਵੀ ਤਾਂ ਕੈਮਰੇ ਪਿਓ ਪਿਓ ਨੂੰ ਛੱਡ, ਉਹਨੂੰ ਸਾਈਡ 'ਤੇ ਰੱਖ, ਖਸਮ ਨੂੰ ਲੈ ਕੇ ਜਾ, ਜਿਹੜਾ ਮਰਦਾ ਪਿਆ ਜਿਹਦੇ ਹੱਥ ਪੈਰ ਸੁੱਜ ਦੇ ਉਹਨੂੰ ਪਹਿਲਾਂ ਪਹੁੰਚਾ ਡਾਕਟਰ ਕੋਲ, ਫਿਰ ਬਣਾਈ ਮੂਵੀ, ਇਹਨਾਂ ਨੇ ਤਾਂ ਮਰਦੇ ਪਾਣੀ, ਮਰਦਾ ਕੋਈ ਬੰਦਾ ਹੋਇਆ ਨਾ ਤਾਂ ਮੂੰਹ 'ਚ ਪਾਣੀ ਨਹੀਂ ਪਾਉਣਾ, ਪਹਿਲਾਂ ਵੀ ਕੈਮਰਾ ਕੱਢ ਰਹੇ ਇਹਨਾਂ ਨੇ, ਲਾਡੀ ਚਾਰਜ ਹੈ ਕਰ, ਫੋਨ ਚਾਰਜ ਕਰ, ਉਹ ਬੰਦਾ ਮਰ ਚੱਲਿਆ, ਤੂੰ ਲੱਲੂ ਹੀ ਰਿਹਾ ਸਾਰੀ ਉਮਰ, ਤੇਰੇ ਕੋਲ ਵੀਡੀਓ ਨਹੀਂ ਭਰਦੀ ਇੱਕ, ਫਿਰ ਆਉਂਦਾ ਇਹਦਾ ਇੱਕ ਵਲੋਗ ਉਹਦੇ 'ਤੇ ਲਿਖਦੀ ਹੈ ਆ ਗਈ ਸਾਡੇ ਵਿਆਹ ਦੀ ਐਲਬਮ, ਤੇਰੇ ਵਿਆਹ ਦੀ ਐਲਬਮ ਹੋਣ ਆਈ ਹੈ, ਹੈ 7 ਸਾਲ ਹੋ ਗਏ ਨੇ ਇਹ ਕੁੜੀ ਦੇ ਵਿਆਹ ਨੂੰ, 7 ਸਾਲ ਅਤੇ ਵਿਆਹ ਆ ਗਈ ਸਾਡੇ ਵਿਆਹ ਦੀ ਐਲਬਮ, ਉਹ ਤੇਰੀਆਂ ਦੇ ਕੱਛਾਂ ਦੇ ਵਾਲ ਵੀ ਚਿੱਟੇ ਹੋ ਗਏ ਨੇ ਅਤੇ ਤੇਰੇ ਵਿਆਹ ਦੀ ਐਲਬਮ ਹੋਣ ਆਈ ਹੈ, ਐਡੇ ਡਰਾਮੇਬਾਜ਼ ਨੇ, ਐਡੇ ਡਰਾਮੇ, ਫਿਰ ਇੱਕ ਵੀਡੀਓ ਬਣਾਉਂਦੀ, ਉਹਦਾ ਟਾਈਟਲ ਵੇਖੋ, ਉਹਦਾ ਟਾਈਟਲ ਹੈ ਆ ਗਏ ਸਾਡੇ ਵੀ ਮੰਮੀ ਵੀਡੀਓ ਵਿੱਚ, ਵੀ ਕਿੱਡਾ ਸਾਰਾ ਪੰਜਾਬ ਬਸ ਤੁਹਾਡੀ ਮੰਮੀ ਦੀ ਵੇਟ ਕਰਦਾ ਪਿਆ ਸੀ ਵੀ ਕਦੋਂ ਲੰਡੀ ਗੁਰਲੀਨ ਦੀ ਮੰਮੀ ਆਏਗੀ, ਅਸੀਂ ਵੇਖਾਂਗੇ ਉਹਦੇ ਠੁਮਕੇ, ਹੈ ਵੀ ਕੱਢੀ ਤੇਰੀ ਮੰਮੀ ਸੋਨਮ ਬਾਜਵਾ ਨਾ ਆ ਗਏ ਸਾਡੇ ਮੰਮੀ ਵੀ ਵੀਡੀਓ ਵਿੱਚ, ਸੱਸ ਤੇ ਨੂੰ ਸਾਡਾ ਰਿਸ਼ਤਾ ਕਿਹੋ ਜਿਹਾ, ਵੀ ਰਿਸ਼ਤਿਆਂ ਵਰਗਾ ਰਿਸ਼ਤਾ ਹੋਣਾ, ਹੋਰ ਤੂੰ ਕਿਹੜੇ ਆਪਣੀ ਸੱਸ ਦੇ ਜਿਹੜੇ ਚੂਹੇ ਕੱਢ ਕੱਢ ਕੇ ਖਾਂਦੀ ਰਹਿੰਦੀ, ਵੀ ਸੱਸਾਂ ਨੂੰਹਾਂ ਦਾ ਰਿਸ਼ਤਾ ਪਤਾ ਹੀ ਹੈ ਸਾਰੇ ਪੰਜਾਬ ਨੂੰ ਕਿਹੋ ਜਿਹਾ ਹੁੰਦਾ, ਸੱਸ ਤੇ ਨੂੰਹ ਦਾ ਰਿਸ਼ਤਾ ਕਿਹੋ ਜਿਹਾ, ਕੀ ਆਇਆ ਲਾਡੀ ਦੀ ਐੱਮ ਆਰ ਆਈ ਰਿਪੋਰਟਾਂ 'ਚ, ਘੋੜੇ ਆਏ ਨੇ ਵੀ ਉਹਦੇ ਐੱਮ ਆਰ ਆਈ ਰਿਪੋਰਟਾਂ 'ਚ ਘੋੜੇ ਭੱਜਦੇ ਪਏ ਸੀ, ਰਿਪੋਰਟਾਂ 'ਚ ਕੀ ਆਇਆ ਹੋਏਗਾ, ਬਿਮਾਰੀ ਇਹ ਨਹੀਂ ਇਹੀ ਆਇਆ ਹੋਏਗਾ, ਹੋਰ ਉਹਦੇ ਰਿਪੋਰਟਾਂ 'ਚ ਕੀ ਰਹਿਣਾ ਵੇ, ਵੀ ਜੂਆ ਖੇਡਦਾ ਭੈਣ ਚੋਂ ਤਾਂ ਕੋਈ ਮਤਲਬ ਨਹੀਂ ਹੁੰਦਾ ਸਾਲਾ ਇਹ ਟਾਈਟਲ ਦਾ, ਅਤੇ ਆ ਜਾਂਦੀ ਵੀਡੀਓ ਬਣਾਉਣ, ਹੁਣ ਆ ਜੋ ਇੰਦਰ&ਕਿਰਤ ਦੀ ਕੁੱਤੇ ਖਾਣੀ 'ਤੇ, ਹੁਣ ਜਿਸ ਪੁਆਇੰਟ 'ਤੇ ਮੈਂ ਇਹਨਾਂ ਨੂੰ ਲਿਆਉਣਾ ਸੀ ਨਾ ਉਸ ਪੁਆਇੰਟ 'ਤੇ ਆ ਗਏ ਨੇ, ਹੁਣ ਗੌਰ ਨਾਲ ਮੇਰੀ ਗੱਲ ਸੁਣਿਓ, ਹੁਣ ਕੱਲ੍ਹ ਜਿਹੜਾ ਵਲੋਗ ਬਣਾਇਆ ਇਹਨਾਂ ਨੇ, ਸ਼ਨੀਵਾਰ ਵਲੋਗ ਬਣਾਇਆ, ਉਸ ਵਲੋਗ ਦੇ ਵਿੱਚ ਕੋਮਲ ਹਰਮਨ ਕੀਮੇ ਨੂੰ ਫੋਨ ਲਾਉਂਦੀ ਹੈ ਅਤੇ ਕਹਿੰਦੀ ਹੈ ਵੀਰਿਆ ਤੂੰ ਹੀ ਮੇਰੇ ਵਿਆਹ ਦੀ ਵੀਡੀਓ ਬਣਾਉਣੀ, ਤੂੰ ਹੀ ਮੇਰੇ ਵਿਆਹ ਦੀ ਐਲਬਮ ਬਣਾਉਣੀ, ਤੂੰ ਹੀ ਮੇਰੀ ਵਿਆਹ ਦੀਆਂ ਫੋਟੋਆਂ ਖਿੱਚਣੀਆਂ, ਆਪਣੇ ਆਪ ਨੂੰ ਕੁਵਾਰੀ ਸ਼ੋਅ ਕਰਦੀ ਪਈ ਹੈ, ਹੈ ਕਿਉਂਕਿ ਮੇਰੀ ਵੀਡੀਓ ਆਸਟ੍ਰੇਲੀਆ 'ਚ ਪਿਛਲੀ ਵੀਡੀਓ ਜਿਹੜੀ ਮੇਰੀ ਨਹੀਂ ਸੀ ਆਸਟ੍ਰੇਲੀਆ 'ਚ ਟਿਕਟੋਕ 'ਤੇ ਬੜੀ ਵਾਇਰਲ ਹੋਈ, ਉਹਨੂੰ ਘੱਟੋ ਘੱਟ ਕੋਈ 1.5 ਲੱਖ ਬੰਦਿਆਂ ਨੇ ਵੇਖਿਆ, ਇਸ ਕਰਕੇ ਉਹ ਹੁਣ ਆਪਣੀਆਂ ਸਫਾਈਆਂ ਪੇਸ਼ ਕਰਦੇ ਪਏ ਨੇ ਕੋਮਲ ਕਿ ਮੈਂ ਕੁਵਾਰੀ ਹਾਂ ਅਤੇ ਬਿਲਕੁਲ ਸਾਨੂੰ ਪਤਾ ਤੇਰਾ ਵਿਆਹ ਨਹੀਂ ਹੋਇਆ, ਪਰ ਤੂੰ ਲਿਵਿੰਗ ਰਿਲੇਸ਼ਨ 'ਚ ਰੋਮੀ ਨਾਲ ਰਹਿੰਦੀ ਵੀ ਇੱਕੋ ਘਰ 'ਚ, ਹੁਣ ਸਾਡੇ ਪੰਜਾਬੀਆਂ 'ਚ ਕੀ ਹੈ ਕੁਵਾਰੀ ਕੁੜੀ ਅਤੇ ਕੁਵਾਰਾ ਮੁੰਡਾ ਇੱਕੋ ਘਰ ਦੇ ਵਿੱਚ ਇਕੱਲਿਆਂ ਰਹਿਣ, ਤਾਂ ਉਹਦਾ ਕੀ ਮਤਲਬ ਹੁੰਦਾ ਕਿ ਇਹ ਮੀਆਂ ਬੀਬੀ ਨੇ, ਇਸੇ ਕਰਕੇ ਮੈਂ ਰੌਲਾ ਪਾਇਆ ਸੀ, ਇਸੇ ਕਰਕੇ, ਕਿਉਂਕਿ ਮੈਨੂੰ ਪਤਾ ਸੱਚ ਕੀ ਹੈ, ਸੱਚ ਕੀ ਹੈ, ਇਹਨਾਂ ਨੇ ਇਸ ਚੀਜ਼ ਨੂੰ ਵੀ ਪ੍ਰਮੋਟ ਕਰਨਾ ਸੀ, ਜਿੱਦਾਂ ਲਵ ਮੈਰਿਜਾਂ ਨੂੰ ਬੜਾ ਪ੍ਰਮੋਟ ਕਰਦੇ ਪਏ ਨੇ ਨਾ, ਬੜਾ ਗਲੋਰੀਫਾਈ ਕਰਦੇ ਨੇ ਵੀ ਕੋਈ ਚੱਕਰ ਨਹੀਂ, ਅਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਵੀ ਪ੍ਰਮੋਟ ਕਰਨਾ ਸੀ ਕਿ ਪੰਜਾਬੀਓ ਕੋਈ ਚੱਕਰ ਨਹੀਂ, ਵਿਆਹ ਤੋਂ ਪਹਿਲਾਂ ਜਿੱਦਾਂ ਮਰਜ਼ੀ ਲਿਵਿੰਗ ਰਿਲੇਸ਼ਨ 'ਚ ਰਹੋ, ਇਸੇ ਪੁਆਇੰਟ 'ਤੇ ਮੈਂ ਇਹਨਾਂ ਨੂੰ ਲਿਆਉਣਾ ਸੀ, ਅਤੇ ਹੁਣ ਵੇਖਿਓ ਜੇ ਕੋਮਲ ਦਾ ਵਿਆਹ ਰੋਮੀ ਨਾਲ ਨਾ ਹੋਇਆ ਤਾਂ ਮੂਤਰ ਨਾਲ ਮੇਰੀ ਦਾੜੀ ਮੋਦੇ, ਹੋਰ ਦੱਸੋ, ਇਹ ਲਿਵਿੰਗ ਰਿਲੇਸ਼ਨ 'ਚ ਰਹਿੰਦੇ ਨੇ ਰੋਮੀ ਅਤੇ ਕੋਮਲ, ਫਿਰ ਇਹਨਾਂ ਦਾ ਵੀ ਵਲੋਗ ਹੈ ਸ਼ੁੱਕਰਵਾਰ ਵਾਲਾ ਬਰਫ ਵਾਲਾ, ਪਤਾ ਬਰਫ 'ਚ ਖੇਡਣ ਗਏ ਨੇ ਪਹਾੜਾਂ ਦੇ, ਉਹ ਵਲੋਗ ਵੇਖਿਓ ਉਹਦੇ 'ਚ ਰੋਮੀ ਕੋਮਲ ਨਾਲ ਸੈਲਫੀ ਲੈਂਦਾ ਪਿਆ, ਮੇਰੇ ਇੰਸਟਾਗ੍ਰਾਮ 'ਤੇ ਸਟੋਰੀ ਵੀ ਮੈਂ ਪਾਈ ਹੈ, ਮੈਨੂੰ ਥੱਲੇ ਡਿਸਕ੍ਰਿਪਸ਼ਨ 'ਚ ਲਿੰਕ ਹੈ, ਕਲਿੱਕ ਕਰੋ ਸਿੱਧਾ ਤੁਸੀਂ ਮੇਰੇ ਇੰਸਟਾਗ੍ਰਾਮ 'ਤੇ ਆਓਗੇ, ਉੱਥੇ ਸਟੋਰੀ ਵੇਖਿਓ, ਹੁਣ ਰੋਮੀ ਦਾ ਕੀ ਫਰਜ਼ ਬਣਦਾ ਕਿਸੇ ਕੁੜੀ ਨਾਲ ਸੈਲਫੀ ਲੈਣਾ, ਨੋਰਮਲ ਗੱਲ ਹੈ ਕਿਉਂਕਿ ਉਹ ਗਰਲਫਰੈਂਡ ਬੋਏਫਰੈਂਡ ਇੱਕੋ ਘਰ 'ਚ ਰਹੇ ਨੇ, ਵਿਆਹ ਤੋਂ ਪਹਿਲਾਂ ਰਹਿ ਰਹੇ ਨੇ, ਹੁਣ ਹਰਮਨ ਚੀਮਿਆ ਤੈਨੂੰ ਮੇਰਾ ਇੱਕ ਸਵਾਲ ਹੈ ਵੀ ਸਾਲੇ ਜੇ ਤੇਰੀ ਭੈਣ ਕੁਆਰੀ ਹੋਵੇ ਅਤੇ ਉਹ ਆਪਣੇ ਆਸ਼ਕ ਨੂੰ ਜਿੱਥੇ ਵੀ ਤੂੰ ਕੋਈ ਪ੍ਰੋਗਰਾਮ ਕਰੇ, ਤੇਰੇ ਤੇਰਾ ਜਨਮਦਿਨ ਹੋਵੇ, ਤੇਰੀ ਘਰ ਵਾਲੀ ਦਾ ਜਨਮਦਿਨ ਹੋਵੇ, ਤੇਰੇ ਬੱਚਿਆਂ ਦਾ ਜਨਮਦਿਨ ਹੋਵੇ, ਤੁਹਾਡੇ ਘਰ ਕੋਈ ਵਿਆਹ ਹੋਵੇ, ਅਤੇ ਤੇਰੀ ਸੱਕੀ ਭੈਣ ਆਪਣੇ ਯਾਰ ਨੂੰ ਆਪਣੇ ਆਸ਼ਕ ਨੂੰ ਹਰ ਪ੍ਰੋਗਰਾਮ 'ਚ ਲੈ ਕੇ ਆਵੇ, ਤੂੰ ਮਨਜ਼ੂਰੀ ਦੇ ਦੇਗਾ, ਦੇ ਦੇਗਾ ਭੈਣ ਦਿਆ ਯਾਰਾ, ਚਿੱਤੜ ਖੋਲ ਤੂੰ ਸਾਲਿਆ, ਚਿੱਤੜ ਖੋਲ ਤੇਰੀ ਭੈਣ ਗੱਦੀ ਟੱਟੀ ਸਾਲਿਆ ਆਵੇ।
परी तुम जाने जहां तुम सबसे हसी तुम सबसे जवान एक बार फिर तुहाडा स्वागत है। अच्छा जी हुण आने हरमन चीमे दे आ हरमन चीमे दे तुहानू झूठ दसा इस तों बाद तुहानू मैं लंडर किरत दे वी झूठ दसांगा। पहला हरमन चीमे दा झूठ सुनो 2020 ਦੇ ਵਿੱਚ ਪਿਛਲੇ ਸਾਲ ਜਦੋਂ ਕਰੋਨਾ ਸੀ ਉਦੋਂ ਲੰਡਰ-ਕਿਰਤ ਦਾ ਜਨਮਦਿਨ ਸੀ ਆਹ ਵੀਡੀਓ ਵੇਖਿਓ ਇਹ ਲੰਡਰ-ਕਿਰਤ ਦੇ ਜਨਮਦਿਨ ਦੀ ਪਿਛਲੇ ਸਾਲ ਦੀ ਆਹ ਵੀਡੀਓ ਭਰ ਕੇ ਤੁਸੀਂ ਵੇਖਿਓ ਇਹਦੇ ਵਿੱਚ ਕਹਿੰਦਾ ਪਿਆ ਗਾਇਸ ਜਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀ ਨਾ ਇੰਡੀਆ ਮੈਂ ਆਪਣੇ ਘਰਦਿਆਂ ਦੇ ਗਲ ਦੇ ਵਿੱਚ ਅੰਗੂਠਾ ਦੇ ਕੇ ਜਿਹੜੀ ਚੀਜ਼ ਕਹਿਣੀ ਨਾ ਮੇਰੇ ਘਰਦਿਆਂ ਨੇ ਕਰਜ਼ਾ ਚੱਕ ਕੇ ਮੇਰੇ ਸ਼ੌਂਕ ਪੂਰੇ ਕੀਤੇ ਨੇ ਕਰਜ਼ਾ ਚੱਕ ਕੇ ਉਹਨਾਂ ਨੇ ਮੇਰੀ ਹਰ ਇੱਛਾ ਪੂਰੀ ਕੀਤੀ ਆਪ ਉਹ ਤੰਗ ਹੋ ਗਏ ਨੇ ਪਰ ਮੈਨੂੰ ਉਹਨਾਂ ਨੇ ਕੋਈ ਤੰਗੀ ਨਹੀਂ ਆਉਣ ਦਿੱਤੀ ਹੈ ਅਤੇ ਹੁਣ 2021 ਦੇ ਵਿੱਚ ਇਹਦੇ ਬਿਆਨ ਦੋ ਹਫ਼ਤੇ ਪਹਿਲਾਂ ਇੱਕ ਇਹਨੇ ਵੀਡੀਓ ਬਣਾਈ ਸੀ 60 ਮਿੰਟ ਦੀ ਉਹ ਵੀਡੀਓ ਦੋ ਹਫ਼ਤੇ ਪਹਿਲਾਂ ਚੈੱਕ ਕਰ ਲਿਓ ਉਹਦੇ 'ਚ ਰੋਂਦਾ ਪਿਆ ਮੀਆਂ ਬੀਬੀ ਦੋਨੇ ਰੋਂਦੇ ਪਏ ਨੇ ਉਹ ਵੀਡੀਓ ਤੁਸੀਂ ਵੇਖਿਓ ਉਹਦੇ ਵਿੱਚ ਕਹਿੰਦਾ ਪਿਆ ਅਸੀਂ ਭਾਵੇਂ ਜਿੱਦਾਂ ਮਰਜ਼ੀ ਇੱਥੇ ਰਹੇ ਹਾਂ ਨਾ ਪਰ ਪਿੱਛੋਂ ਪੈਸਾ ਨਹੀਂ ਮੰਗਾਇਆ ਹਾਲਾਂਕਿ ਮੇਰੇ ਘਰ ਦੇ ਇੰਨੇ ਕੁ ਸੌਖੇ ਨੇ ਨਾ 7 ਪੁਸ਼ਤਾਂ ਬਹਿ ਕੇ ਖਾ ਸਕਦੀਆਂ ਭੈਣ ਜੀ ਇਹਨਾਂ ਦੇ ਕਿਹੜੇ ਕਿਹੜੇ ਬਿਆਨ 'ਤੇ ਤੁਸੀਂ ਯਕੀਨ ਕਰੋਗੇ ਸਾਰੇ ਦਿਲ 'ਤੇ ਮੈਂ ਕਰਦਾ ਮੈਂ ਤੇਰੇ ਚਿੱਤਲ ਪਾੜਦਾ ਭੈਣ ਚੋ ਤਰੰਗਲੀ ਮਾਰ ਕੇ ਨਾ ਤੇਰੇ ਮੈਂ ਚੱਡੇ ਪਾੜ ਕੇ ਸੜਦਾ ਜਿੱਦਾਂ ਪੰਜਾਬ ਪੁਲਿਸ ਪਾੜਦੀ ਉਹ ਭੈਣ ਚੋ ਤਾਂ ਸਾਲੇ ਕਿਤੇ ਨਸ਼ਾ ਨੁਸ਼ਾ ਤਾਂ ਨਹੀਂ ਕਰਨ ਲੱਗ ਪਿਆ 2020 ਦੇ ਵਿੱਚ ਤੇਰੇ ਮਾਂ ਪਿਓ ਗਰੀਬ ਸੀ 2021 ਦੇ ਵਿੱਚ ਸਾਲਿਆ ਕਿਹੜੇ ਅੰਬਾਨੀ ਕੋਲੋਂ ਸ਼ੇਅਰ ਖਰੀਦ ਲਏ ਸਾਲਿਆ ਵੀ 7 ਪੁਸ਼ਤਾਂ ਬਹਿ ਕੇ ਖਾਣ ਲੱਗ ਪਈਆਂ ਕਿਤੇ ਭੈਣ ਚੋ ਤਾਂ ਦਿਲ ਕਰਦਾ ਤੇਰੇ ਮਾਰ ਮਾਰ ਕੇ ਭੈਣ ਚੋ ਤਾਂ ਟੱਟੀ ਕੱਢਦਾ ਤੇਰੀ ਸਾਲੇ ਟੱਟੀ ਕੱਢਦਾ ਤੇਰੀ ਮੈਂ ਭੈਣ ਨੂੰ ਤੇਰੀ ਨੂੰ ਆਹ ਵੇਖੋ ਸਾਲੇ ਹਰਮਨ ਚੀਮੇ ਦੀ ਟੱਟੀ ਭੈਣ ਚੋਦ ਦੀ ਹੈ ਤੇਰੀ ਦੀ ਗੰਦਾ ਸਾਲਾ ਹੁਣ ਲੰਡਰ ਕਿਰਤ ਦਾ ਝੂਠ ਸੁਣ ਲਓ ਅੱਛਾ ਜੀ ਦੋ ਤਿੰਨ ਹਫ਼ਤੇ ਪਹਿਲਾਂ ਵੀ ਨਹੀਂ ਦੋ ਤਿੰਨ ਵੀਡੀਓ ਪਹਿਲਾਂ ਇਹ ਕੀ ਕਹਿੰਦੀ ਵੀ ਗਾਇਸ ਭਾਵੇਂ ਤੁਹਾਡਾ ਪਾਰਟਨਰ ਤੁਹਾਨੂੰ $1 ਦੀ ਚੀਜ਼ ਦਿੰਦਾ ਭਾਵੇਂ 10 ਰੁਪਏ ਦੀ ਚੀਜ਼ ਦਿੰਦਾ ਉਹਦੇ 'ਚ ਖੁਸ਼ੀਆਂ ਲੱਭੋ ਹੈਂ ਪ੍ਰਾਈਸ ਮੈਟਰ ਨਹੀਂ ਕਰਦਾ ਭਾਵੇਂ ਗਿਫਟ ਮਹਿੰਗਾ ਹੋਵੇ ਭਾਵੇਂ ਸਸਤਾ ਹੋਵੇ ਉਹ ਮੈਟਰ ਨਹੀਂ ਕਰਦਾ ਖੁਸ਼ੀਆਂ ਨਿੱਕੀ ਨਿੱਕੀ ਚੀਜ਼ ਖੁਸ਼ੀਆਂ ਲੱਭਣੀਆਂ ਚਾਹੀਦੀਆਂ ਅਤੇ ਪਿਛਲੇ ਸਾਲ 2020 'ਚ ਆਹੀ ਵੀਡੀਓ ਦੇ ਵਿੱਚ ਜਿਹੜੀ ਮੈਂ ਪਹਿਲਾਂ ਦੱਸੀ ਇਸੇ ਵੀਡੀਓ 'ਚ ਹਰਮਨ ਚੀਮਾ ਨੂੰ ਗਿਫਟ ਦਿੰਦਾ ਪਿਆ ਜਿੱਦਾਂ ਹੀ ਇਹ ਪੈਕਟ ਖੋਲਦੀ ਨਾ ਗਿਫਟ ਦਾ ਹੈਂ ਜਿੱਦਾਂ ਪੈਕਟ ਖੋਲਦੀ ਬਸ ਉਦੋਂ ਹੀ ਇਹਦਾ ਉੱਪਰਲਾ ਲਿੰਡਾ ਉੱਪਰ ਅਤੇ ਸਿਲੜਾ ਲਿੰਡਾ ਥੱਲੇ ਜਿੱਦਾਂ ਹੁਣੇ ਮਿਰਗੀ ਦਾ ਦੌਰਾ ਪੈ ਗਿਆ ਬਸ ਇਹ ਬੀਬਾ ਭੂਆ ਕਰਨ ਲੱਗੀ ਵੀ ਭੈਣ 'ਚ ਤਾਂ ਰੰਗ ਉੱਡ ਗਿਆ ਚੋਕਲੇਟ ਉਹ ਚੋਕਲੇਟ ਸੀ ਉਹ 'ਚ ਚੋਕਲੇਟ ਵੇਖ ਕੇ ਰੰਗ ਉੱਡ ਗਿਆ ਵੀ ਮੈਨੂੰ ਸਪੈਸ਼ਲ ਫੀਲ ਨਹੀਂ ਕਰਾਇਆ ਮਰਨ ਵਾਲੀ ਹੋ ਗਈ ਅਤੇ ਉਹਨੂੰ ਕਹਿੰਦੀ ਇਹ ਤਾਂ ਮੇਰਾ ਫੇਵਰੇਟ ਹੀ ਨਹੀਂ ਆਇਆ ਇਹ ਤਾਂ ਕਹਿੰਦੀ ਫਲੇਵਰ ਮੈਨੂੰ ਪਸੰਦ ਹੀ ਨਹੀਂ ਹੈ ਹੁਣ ਤੇਰੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਕਿੱਥੇ ਗਈਆਂ ਜੀ ਉੱਥੇ ਹੈਂ ਕਹਿੰਦੀ ਮੇਰਾ ਫਲੇਵਰ ਹੀ ਨਹੀਂ ਮੈਨੂੰ ਤਾਂ ਪਸੰਦ ਹੀ ਨਹੀਂ ਬਾਅਦ 'ਚ ਉਹਨੇ ਸ਼ੂ ਦਿਖਾਏ ਇਹਨੂੰ ਬੂਟ ਦਿਖਾਏ ਵੀ ਆਹ ਵੀ ਤੇਰੇ ਵਾਸਤੇ ਲਿਆਇਆ ਮਰ ਸਿਰ 'ਚ ਮਾਰ ਆਪਣੇ 'ਚ ਫਿਰ ਕਿਤੇ ਦੇ ਲਿੰਡੇ 'ਚ ਲਿੰਡਾ ਆਇਆ ਫਿਰ ਭੱਜੀ ਭੱਜੀ ਕਿਤੇ ਗਈ ਬਾਥਰੂਮ 'ਚ ਉੱਥੇ ਜਾ ਕੇ ਪਜਾਮਾ ਲਾ ਕੇ ਲਿੰਡਾ ਕੀਤਾ ਨੇ ਸਾਹ ਨਾਲ ਨਹੀਂ ਤਾਂ ਉਹ ਸ਼ੂ ਨਾ ਇਹਨੂੰ ਦਿਖਾਉਂਦਾ ਇਹਨੂੰ ਤਾਂ ਟੱਟੀ ਨਹੀਂ ਸੀ ਆਉਣੀ ਭਾਵੇਂ ਜਿੰਨੇ ਮਰਜ਼ੀ ਫਿਰ ਚਮਚਾ ਫੜਾਉਂਦਾ ਹਰਮਨ ਚੀਮਾ ਲੈ ਆਹ ਚਮਚਾ ਪਾ ਕੇ ਵੇਖ ਸ਼ਾਇਦ ਤੇਰਾ ਲਿੰਡਾ ਅਜੇ ਆਹ ਚਮਚਾ ਵੇਖ ਟਰਾਈ ਮਾਰ ਕੇ ਵੇਖ ਐਜ ਚੱਲ ਤੇ ਕਰਦਾ ਤੇਰਾ ਮੈਂ ਪਾੜ ਦੇਵਾਂ ਤੇਰਾ ਮੈਂ ਚਿੱਤੜ ਪਾੜ ਦੇਵਾਂ ਉੱਥੋਂ ਪਤਾ ਨਹੀਂ ਅੱਜ ਦੇ ਜਿਹੜਾ ਕੱਲ੍ਹ ਵਲੋਗ ਆਇਆ ਇਹਨਾਂ ਦਾ ਉਹਦੇ 'ਚ ਵੇਖਿਆ ਕਿੱਦਾਂ ਕੂੜਾ ਸੁੱਟਣ ਜਾਂਦੀ ਵੀ ਬਾਹਰ ਕਿੱਦਾਂ ਜਾਂਦੇ ਪਏ ਨੇ ਇੱਦਾਂ ਦਾ ਤੁਰ ਕੇ ਇੰਨੀ ਔਖੀ ਜਾਂਦੀ ਪਈ ਨਾ ਤਾਂ ਹੀ ਮੈਂ ਕਿਹਾ ਸੀ ਪਹਿਲਾਂ ਹਾਂਜੀ ਇਹਦੇ ਚਿੱਤੜ ਗਾਇਬ ਹੋ ਗਏ ਨੇ ਵੀ ਭੈਣ ਉੱਥੇ ਪਹਿਲਾਂ ਘੀਸੀਆਂ ਕਰਦੇ ਰਹੇ ਨੇ ਉੱਥੇ ਜਾ ਕੇ ਪਹਾੜਾਂ ਦੇ ਹੈ ਚਾਰੇ ਪੰਜੇ ਜਣੀਆਂ ਫਿਰ ਐਡਾ ਬਸ਼ਰਮ ਇਹਦਾ ਘਰ ਵਾਲਾ ਵੀ ਉੱਥੇ ਸਾਰੀਆਂ ਨਾਈਟ ਸੂਟ 'ਚ ਇਹਨਾਂ ਦੇ ਘਰ 'ਚ ਨਾ ਜਿੰਨੀਆਂ ਕੁੜੀਆਂ ਨੇ ਸਾਰੀਆਂ ਨਾਈਟ ਸੂਟ 'ਚ ਉਹਨਾਂ ਨੂੰ ਦਿਖਾਈ ਜਾਂਦਾ ਪਿਆ ਸਾਲਿਆ ਕੁਛ ਤਾਂ ਪ੍ਰਾਈਵੇਸੀ ਰਹਿਣ ਦੇ ਭੈਣ 'ਚ ਜਦੋਂ ਤੇਰੇ ਕੋਲ ਜਦੋਂ ਲੋਕ ਤੇਰੇ ਕੋਲ ਬੋਰ ਹੋਣ ਲੱਗ ਪਏ ਨਾ ਵੀ ਲੰਡਰ ਪਾ ਹੁਣ ਇੰਨੇ ਕੰਟੈਂਟ ਤੇਰੇ 'ਚ ਨਹੀਂ ਹੈ ਕੋਈ ਨਵਾਂ ਲਿਆਓ ਫਿਰ ਸਾਲੇ ਨੇ ਵੇਖਿਓ ਅਸੀਂ ਬਾਥਰੂਮ 'ਚ ਲਾ ਦਾ ਵਾੜ ਦੇਣਾ ਕੈਮਰਾ ਜਦੋਂ ਕੋਮਲ ਆਇਆ ਕਰੇਗੀ ਸਮਤਾ ਟੱਟੀ ਦਿਖਾਉਣੀ ਦੇਖੋ ਜੇ ਸਮਤਾ ਨਹੀਂ ਕੀ ਆ ਲਿੰਡਾ ਭੈਣ ਚੋਦ ਫੁੱਦੂ ਜੇ ਬੰਦੇ ਨੇ ਸਾਲੇ ਅੱਛਾ ਜੀ ਹੁਣ ਅੱਜ ਮੰਗਤੇ ਟੱਬਰ 'ਤੇ ਮੰਗਤਾ ਸਾਲਾ ਕੀ ਕਹਿੰਦਾ ਜੱਟ ਜੁੱਤੀ ਚੱਟਣ ਦੇ ਵੀ ਪੈਸੇ ਲੈਂਦਾ ਤੂੰ ਸਾਲਿਆ ਜੁੱਤੀ ਚੱਟਣ ਦੇ ਪੈਸੇ ਨਹੀਂ ਤੂੰ ਭਾਬੀ ਡਿਲੀਵਰੀ ਕਰਨ ਦੇ ਵੀ ਪੈਸੇ ਲੈਂਦਾ ਤੇਰਾ ਸਾਲਿਆ ਤੇਰੀ ਔਕਾਤ ਦਾ ਪਤਾ ਲੱਗ ਗਿਆ ਆਹ ਮੁਸ਼ਕ ਦੇ ਤੁਹਾਨੂੰ ਝੂਠ ਦੱਸਾਂ ਮੁਸ਼ਕ ਤੇਰਾ ਦੇ ਮੇਰਾ ਬੜਾ ਦਿਲ ਕਰਦਾ ਮੈਂ ਤਰੰਗਲੀ ਪਾ ਕੇ ਨਾ ਤੇਰੇ ਭੈਣ 'ਚ ਚਿੱਤੜ ਪਾੜ ਕੇ ਉੱਥੇ ਲੁਧਿਆਣੇ ਜਿਹੜਾ ਘੰਟਾ ਘਰ ਨਹੀਂ ਉਹਦੇ ਉੱਤੇ ਟੰਗਦਾ ਆਉਂਦੇ ਜਾਂਦੇ ਬੰਦੇ ਤੇਰੇ ਚਿੱਤੜ ਵੇਖਣ ਭੈਣ 'ਚ ਐਡਾ ਤੂੰ ਗੰਦ ਪਾਇਆ ਦਸਤਾਰ ਦਮਾਲਾ ਬਣ ਕੇ ਤੂੰ ਝੂਠ ਬੋਲਦੀ ਕਹਿੰਦੀ ਉਸ ਸਬਸਕ੍ਰਾਈਬਰ ਨੂੰ ਜਿਹਦੇ ਘਰ ਸਾਰਾ ਟੱਬਰ ਬੈਠਾ ਤਵਾਇਫਾ ਵਾਂਗੂ ਹਫ਼ਤਾ ਹੋ ਗਿਆ ਕਹਿੰਦੀ ਇਸ ਸਬਸਕ੍ਰਾਈਬਰ ਨੂੰ ਸਿਰਫ ਸਿੰਘ ਸਾਹਿਬ ਜਾਣਦੇ ਸੀ ਮੰਗਤਾ ਨਹੀਂ ਸੀ ਜਾਣਦਾ ਮੇਰਾ ਸਿਰਫ ਘਰ ਵਾਲਾ ਜਾਣਦਾ ਸੀ ਸਾਲਿਓ ਕੈਸਾ ਤੁਹਾਡਾ ਦੋਸਤ ਫੁੱਦੂਓ
ਜਿਹੜਾ ਤੁਹਾਨੂੰ ਇੰਨਾ ਨਹੀਂ ਪਤਾ ਕਿ ਉਹ ਬੰਦਾ ਮੈਰਿਡ ਹੈ ਕਿ ਅਨਮੈਰਿਡ ਹੈ, ਵਿਆਹਿਆ ਹੈ ਕਿ ਕੁਆਰਾ ਹੈ, ਤੁਹਾਨੂੰ ਇਹ ਨਹੀਂ ਪਤਾ। ਇਹਦਾ ਮਤਲਬ ਕਿ ਇਹ ਘਰੋਂ ਤਿੰਨੇ ਇਸੇ ਮਾਇੰਡ ਨਾਲ ਤੁਰੇ ਸੀ ਕਿ ਉਹ ਬੰਦਾ ਕੁਆਰਾ ਹੈ, ਅਤੇ ਉਸ ਬੰਦੇ ਨੇ ਕਿਉਂ ਇਹਨਾਂ ਨੂੰ ਬੁਲਾਇਆ ਹੋਏਗਾ, ਪੱਕੀ ਗੱਲ ਕੋਈ ਤਾਂ ਕੋਈ ਨਾ ਕੋਈ ਗਿੱਟਮਿੱਟ ਹੋਏਗੀ। ਉਹਨੇ ਮੰਗਤੇ ਨੂੰ ਫੋਨ ਲਾ ਜਾਣਾ ਵੀ ਤੂੰ ਆਪਣੇ ਵਾਲੀ ਤਾਂ ਕੈਨੇਡਾ ਛੱਡ ਆਇਆ, ਪਰ ਅੱਜ ਰਾਤ ਵਾਸਤੇ ਮੈਨੂੰ ਮੁਸ਼ਕ ਚਾਹੀਦੀ, ਮੁਸ਼ਕ ਲੈ ਕੇ ਆ ਜੇ ਮੈਂ ਚੱਡੇ ਪਾੜਨੇ ਨੇ। ਅਤੇ ਇਹਨੇ ਡਿਲੀਵਰੀ ਕਰਨੀ ਜਾਂਦਾ ਹੋਣਾ, ਉੱਥੇ ਪੂਰਾ ਸਬਸਕ੍ਰਾਈਬਰ ਨੇ ਮਹਿਫਲ ਲਾਉਣੀ ਹੋਣੀ ਰਾਤ ਨੂੰ ਵੀ ਅੱਜ ਰਲ ਕੇ ਗੁਜ਼ਾਰਾਂਗੇ ਰਾਤ ਅੱਲਾ ਕਰੇ, ਅਤੇ ਮੁਸ਼ਕ ਉੱਥੇ ਬਾਰ ਬੂਰ ਵੀ ਆਇਆ। ਮੁਸ਼ਕ ਨੇ ਫਿਰ ਉਹ ਘੱਗਰਾ ਜੇ ਪਾਪਾ ਡੀ ਜੇ ਵਾਲੀ ਜਿਹੜੀ ਘੱਗਰਾ ਪਾਉਂਦੀ ਹੁੰਦੀ ਅਸੀਂ ਇਸ ਗਾਣੇ ਦੇ ਉੱਤੇ, ਅੱਜ ਰਲ ਕੇ ਗੁਜ਼ਾਰਾਂਗੇ ਰਾਤ, ਅਤੇ ਨਾਲ ਨਾਲ ਮੰਗ ਇਹਨੇ ਘੀਸੀਆਂ ਕਰਨੀਆਂ ਥੱਲੇ ਇੱਦਾਂ ਮਾਧਰੀ ਦੀਕਸ਼ਤ ਵਾਂਗੂ ਹੈ, ਨਾਲ ਨਾਲ ਪੈਗ ਬਣਾ ਕੇ ਦੇਣੀ ਸਬਸਕ੍ਰਾਈਬਰ ਨੂੰ। ਅਤੇ ਮੰਗਤੇ ਹੋਰੇ ਤੇ ਢੋਂਗੀ ਬਾਬਾ ਬਾਹਰ, ਚਲੋ ਤੁਸੀਂ ਕੋਈ ਦਾਲ 'ਚ ਕਾਲਾ ਆਇਆ ਸੀ, ਉਹ ਤਾਂ ਸ਼ੁਕਰ ਹੈ ਉਹਦੀ ਸਬਸਕ੍ਰਾਈਬਰ ਦੀ ਘਰ ਵਾਲੀ ਆ ਗਈ ਕਿਤੇ ਜੋਬ, ਤੂੰ ਪਤਾ ਨਹੀਂ ਕੈਨੇਡਾ ਕਨੂਡਾ ਤੂੰ ਸ਼ਾਇਦ ਆ ਗਈ, ਉਹਨੇ ਛਾਪਾ ਮਾਰ ਲਿਆ ਇਹਨਾਂ ਦਾ ਪਲੈਨ ਜਿਹੜਾ ਚੌਪਟ ਕਰ ਗਈ, ਨਹੀਂ ਤਾਂ ਮੁਸ਼ਕ ਨੇ ਤਾਂ ਉੱਥੇ ਪੂਰੀ ਜੂਹੀ ਚਾਵਲਾ ਬਣਨਾ ਸੀ। ਅੱਜ ਰਲ ਕੇ ਗੁਜ਼ਾਰਾਂਗੇ ਦਾ ਉਹ ਕੋਈ ਸ਼ਰਮ, ਉਹ ਬਸ਼ਰਮ ਟੱਬਰੋ ਕੋਈ ਸਾਲਿਓ, ਜਿਹੜਾ ਪਹਿਰਾਵਾ ਪਾਇਆ ਉਹਦੀ ਇੱਜ਼ਤ ਕਰ ਲਓ, ਕਿਉਂ ਭੈਣ ਚੋਂ ਹਰ ਜਗ੍ਹਾ 'ਤੇ ਮਾਂ ਬੇਬੇ ਜਵਾਨ ਚੱਲ ਜਾਂਦੇ ਹੋ। ਫਿਰ ਇਸ ਕੁੜੀ ਦੇ ਝੂਠ ਸੁਣੋ, ਪਤਾ ਇਹਨੇ ਦੋ ਤਿੰਨ ਹਫ਼ਤਾ ਕੁ ਪਹਿਲਾਂ ਇਹਨੇ ਇੱਕ ਦਮਾਲਾ ਬੰਨਣ ਵਾਲੀ ਇਹ ਵੀਡੀਓ ਪਾਈ ਸੀ, ਉਹਦੇ ਵਿੱਚ ਕਹਿੰਦੀ ਪਈ ਸੀ, ਆ ਢੋਂਗੀ ਬਾਬਾ ਵੀ ਨਾਲ ਸੀ, ਕਹਿੰਦਾ ਜਦੋਂ ਤੁਸੀਂ ਦਮਾਲਾ ਬੰਨੋ ਨਾ ਅਤੇ ਕੀਰਤਨ ਲਾ ਲਓ, ਵੀ ਟੇਪ ਦੇ ਵਿੱਚ ਟੀ ਵੀ ਦੇ ਵਿੱਚ ਕੀਰਤਨ ਲਾ ਲਓ, ਅਤੇ ਜਦੋਂ ਇਹ ਦਮਾਲਾ ਬੰਨਦੇ ਨੇ ਅਤੇ ਇਹਨਾਂ ਦਾ ਪਾਪਾ, ਇੱਕ ਵੀਡੀਓ ਇਹ ਦੋਨੇ ਜਣੇ ਨਾ ਦਮਾਲਾ ਬੰਨਦੇ ਪਏ ਨੇ, ਅਤੇ ਇਹਨਾਂ ਦਾ ਪਾਪਾ ਨਾ ਪਿੱਛੇ ਬਨੈਣ 'ਚ ਘੁੰਮ ਰਿਹਾ, ਅਤੇ ਉਹ ਆਪਣੀ ਘਰਵਾਲੀ ਨੂੰ ਕਹਿੰਦਾ ਵੱਡੇ ਮੁੰਡੇ ਦੀ ਮੈਂ ਪੰਜੀਰੀ 'ਤੇ ਤਾਂ ਖਾਧੀ ਹੈ ਕਿ ਛੋਟਾ ਮੁੰਡਾ ਕਰ ਸਕਾਂ, ਆਹ ਇਹਨਾਂ ਦੀ ਮਰਿਆਦਾ ਵੇ। ਅਤੇ ਉੱਦਾਂ ਲੋਕਾਂ ਨੂੰ ਮਤਾਂ ਦਿੰਦੇ ਪਏ ਨੇ ਕਿ ਜਦੋਂ ਤੁਸੀਂ ਦਮਾਲਾ ਸਜਾਓ ਅਤੇ ਪਾਠ ਲਾ ਲਓ, ਸਾਲ ਤੁਸੀਂ ਤਾਂ ਪਾਠ ਲਾਉਂਦੇ ਜੀ, ਲੋਕਾਂ ਨੇ ਕੀ ਲਾਉਣਾ। ਫਿਰ ਇਹ ਚਵਲ ਔਰਤ ਇੱਕ ਨੰਬਰ ਦੀ, ਇਹਦਾ ਝੂਠ ਦੂਸਰਾ ਸੁਣੋ, ਕਹਿੰਦੀ ਹੈ ਮੈਂ ਹਮੇਸ਼ਾ ਆਪਣੇ ਕੋਲ ਬਾਜ ਰੱਖਦੀ ਹਾਂ ਵੀ ਜਿਹੜੇ ਵਾਲ ਮੇਰੇ ਕੇਸ ਬਾਹਰ ਆ ਜਾਣ ਦਮਾਲੇ ਤੋਂ ਮੈਂ ਅੰਦਰ ਕਰ ਲਾਂ, ਵੀ ਸਾਰਿਆਂ ਨੂੰ ਨਖੱਟੂ ਔਰਤ, ਸਾਰਿਆਂ ਨੂੰ ਪਤਾ ਕਿ ਤੂੰ ਜਦੋਂ ਵੀ, ਤੈਨੂੰ ਕਿੰਨੀ ਵਾਰੀ ਵੇਖਿਆ ਤੂੰ ਦਮਾਲਾ ਇੱਦਾਂ ਹੀ ਬੰਨੇ ਹੁੰਦੇ ਨੇ ਅਤੇ ਵਾਲ ਇਹਦੇ ਧੋਣ ਤੱਕ ਖਿਲਰੇ ਹੁੰਦੇ ਨੇ, ਪੂਰੀ ਸਤਿੰਦਰ ਸਰਤਾਜ ਬਣੀ ਹੁੰਦੀ, ਵੀ ਉਦੋਂ ਤੇਰਾ ਬਾਜ ਕਿੱਥੇ ਗਿਆ। ਇਹ ਕਹਿੰਦੇ ਪਏ ਨੇ ਕਿ ਦਮਾਲੇ ਨੂੰ ਨਾ ਜਦੋਂ ਤੁਸੀਂ ਲਾਉਣਾ ਨਾ ਪੂਰੇ ਸਤਿਕਾਰ ਨਾਲ ਰੱਖਣਾ। ਚਲੋ ਠੀਕ ਹੈ, ਸੋਹਣੀ ਗੱਲ ਹੈ। ਅਤੇ ਆਹ ਵੀਡੀਓ ਤੁਸੀਂ ਭਰ ਕੇ ਵੇਖ ਲਿਓ, ਡੈਂਡਰਫ ਹੋਏ ਲੈ ਇੱਦਾਂ ਕੁਛ ਕਰਕੇ ਵੀਡੀਓ ਦੇ ਨਾਂ, ਆ ਭਰ ਕੇ ਵੇਖ ਲਿਓ। ਇਹਦੇ ਵਿੱਚ ਮੁਸ਼ਕ ਦਮਾਲਾ ਲਾਹ ਕੇ ਸੁੱਟਦੀ ਵੀ, ਉਹ ਭੈਣ ਜਦੋਂ ਤੁਸੀਂ ਆਪ ਸਾਲੇ ਉਸ ਮਰਿਆਦਾ ਦੀ ਇੱਜ਼ਤ ਨਹੀਂ ਕਰਦੇ, ਅਤੇ ਲੋਕਾਂ ਨੇ ਕਿਤੂ ਕੂ ਕਰਨੀ ਭੈਣ ਚੋਦੋ, ਜਿੱਥੇ ਤੁਸੀਂ ਸਾਲਿਓ ਬੋਟੀ ਵੇਖ ਲੈਂਦੇ ਸਾਰਾ ਟੱਬਰ ਭੈਣ ਚੋਦੋ, ਅਤੇ ਕੁੱਤੇ ਵਾਂਗੂ ਪੈ ਜਾਂਦਾ। ਫਿਰ ਅੱਜ ਇਸ ਮੰਗਤੇ ਨੇ ਇੰਨੀ ਕੁ ਗੰਦੀ ਗਾਲ ਕੱਢੀ ਨਾ, ਨਾਲ ਉਹ ਵੀਰ ਬੈਠਾ ਵੇ, ਮੰਗਤਾ ਗੱਡੀ ਚਲਾਉਂਦਾ ਪਿਆ, ਢੋਂਗੀ ਬਾਬਾ ਅਤੇ ਮੁਸ਼ਕ ਪਿੱਛੇ ਬੈਠੇ ਨੇ, ਅਤੇ ਕੋਈ ਗੱਲ ਚੱਲਦੀ ਪਈ, ਉਹ ਜਿਹੜਾ ਵੇਖ ਕੇ ਨਹੀਂ ਆਏ 7D ਸਿਨੇਮਾ, ਉਹ ਭੈਣ ਚੋਦੋ ਇਹਨੂੰ ਅਕਲ ਹੀ ਨਹੀਂ ਆਇਆ, 7D ਕਹਿੰਦੇ ਕਿ ਉਹਨੂੰ ਤਾਂ ਢੋਂਗੀ ਬਾਬੇ ਨੂੰ ਉੱਥੇ ਲੈ ਗਏ ਨੇ। ਇਹਨੇ ਸਾਲੇ ਨੇ ਕੈਨੇਡਾ 'ਚ, ਅੱਛਾ ਲੋਕੀ ਜਦੋਂ ਆਇਆ ਨਾ ਵਾਪਸ, ਅਤੇ ਉੱਥੇ ਆ ਕੇ ਕਹਿੰਦਾ ਪਿਆ ਕਿ ਮੈਨੂੰ ਪਸੰਦ ਨਹੀਂ ਆਇਆ, ਅਤੇ ਉਹ ਕਹਿੰਦੇ ਪਏ ਨੇ ਕੋਠੀ ਵਾਲੇ ਵੀ ਤੁਸੀਂ ਕੈਨੇਡਾ ਦੇ ਹਿਸਾਬ ਨਾਲ ਵੇਖਦੇ ਹੋਣੇ, ਉਹ ਕੈਨੇਡਾ ਇਹ ਸਾਲੇ ਕਿਤੇ ਰੁਪਏ ਡਾਲਰ ਦੀ ਕੌਫੀ ਨਹੀਂ ਇਹਨਾਂ ਨੇ ਪੀਤੀ, ਇਹਨਾਂ ਨੇ ਸਿਨੇਮੇ 'ਚ ਛਿੱਕੂ ਜਾਣਾ ਉੱਥੇ, ਜੇ ਸਿਨੇਮੇ ਜਾਣੇ ਵਲੋਗ ਨਾ ਬਣਾਉਣੇ, ਟੱਟੀ ਪੱਦ ਮਾਰ ਲੱਗੇ ਤਾਂ ਵਲੋਗ ਬਣਾਉਂਦੇ ਨੇ, ਕਿਤੇ ਨਹੀਂ ਸਾਲੇ ਗਏ ਇਹਨਾਂ ਨੇ ਇੱਥੇ ਆ ਕੇ ਪਹਿਲੀ ਵਾਰੀ ਵੇਖਿਆ 7D ਸਿਨੇਮਾ, ਅਤੇ ਨਖਰੇ ਕਰਦਾ ਪਿਆ ਭੈਣ ਦਾ, ਯਾਰ ਇਹਨੂੰ ਪਤਾ ਹੀ ਨਹੀਂ ਹੈ ਸਾਲੇ ਨੂੰ। ਉੱਥੇ ਜਾ ਕੇ ਤਾਂ ਹੋਮ ਟੂਰ ਕਰਾਉਂਦੇ ਪਏ ਨੇ ਭੈਣ 'ਚ, ਤਾਂ ਕੋਠੀਆਂ ਦਾ ਅਤੇ ਸਾਲਿਓ ਹਰਿਮੰਦਰ ਸਾਹਿਬ ਦਾ ਟੂਰ ਤੁਹਾਡੇ ਪਿਓ ਨੇ ਕਰਾਉਣਾ ਸੀ, ਬਣੇ ਫਿਰਦੇ ਨੇ ਸਿੰਘ, ਵੀ ਸਾਲਿਓ ਹਫ਼ਤਾ ਗਏ ਹਰਿਮੰਦਰ ਸਾਹਿਬ ਦੀ ਕੋਈ ਹਿਸਟਰੀ ਪੜ੍ਹਾ ਦਿਉ, ਕੋਈ ਬੱਚੇ ਨੂੰ ਬਾਬੇ ਦੀਪ ਸਿੰਘ ਦੇ ਗੁਰਦੁਆਰੇ ਦੱਸ ਦਿਉ, ਕੋਈ 1984 ਦਾ ਦੱਸ ਦਿਉ, ਵੀ ਇੱਥੇ ਗੋਲੀਆਂ ਵੱਜੀਆਂ ਜ਼ਿਲ੍ਹੇ ਵਾਲੇ ਬਾਗ ਬਾਰੇ ਦੱਸ ਦਿਉ, ਪਰ ਨਹੀਂ ਇਹ ਕੰਜਰ ਉੱਥੇ ਦਾ ਹੋਮ ਟੂਰ ਕਰਾਉਂਦੇ ਪਏ ਨੇ ਸਬਸਕ੍ਰਾਈਬਰ ਦੇ ਘਰ ਦਾ, ਇੱਥੇ ਬਾਰ, ਇੱਥੇ ਸ਼ਰਾਬ, ਇੱਥੇ ਆਏ ਵੇ, ਇੱਥੇ ਇਹ ਵੇ, ਬੇਬੇ ਤੇਰੀ ਨੂੰ ਮੈਂ ਸ਼ਰਾਬੀ ਕਰਕੇ ਨਾ, ਮੈਂ ਭੈਣ 'ਚ ਤਾਂ ਮੈਂ ਚਤੜ ਲਾਲ ਕਰਨੇ ਨਾ, ਉਹਦੇ ਸਾਲਾ ਮੇਰਾ ਇੱਥੇ ਸ਼ਰਾਬ, ਇੱਥੇ ਬਾਰ ਹੈ ਭੈਣ ਦੇ ਯਾਰ, ਉਹਨਾਂ ਨੇ ਬਾਹਰੋਂ ਬਾਹਰੋਂ ਕਰਨ ਦਿੱਤਾ। ਇਹਨਾਂ ਦਾ ਹੋਮ ਟੂਰ ਵੇਖਿਓ ਇਹਦੀ ਮਾਂ ਦੇ ਚੈਨਲ 'ਤੇ, ਆਹ ਉਹ ਸਬਸਕ੍ਰਾਈਬਰ ਦੇ ਘਰ ਦਾ, ਉਹਨਾਂ ਉਹ ਅੱਡੇ ਖਾਨਦਾਨੀ ਬੰਦੇ ਨੇ, ਉਹਨਾਂ ਨੇ ਇਹਨੂੰ ਨਾ ਕੋਠੀ ਦਾ ਨਹੀਂ ਹੋਮ ਟੂਰ ਕਰਨ ਦਿੱਤਾ, ਉਹਨੇ ਉਹ ਜਿਹੜਾ ਗਾਰਡਨ ਨਹੀਂ ਹੁੰਦਾ ਬਾਰ ਬਾਰ ਜਿਹੜਾ ਘਾਹ ਜਿਹਾ ਲੱਗਾ, ਉੱਥੇ ਦੇ ਕਰਨ ਦਿੱਤਾ। ਅਤੇ ਇਹਨੇ ਬਹਾਨਾ ਕੀ ਮਾਰੇ, ਉਹ ਗਰਮੀ ਬੜੀ ਹੈ, ਵੀ ਗਰਮੀ ਬਾਹਰ ਹੈ ਜਿੱਥੇ ਦਾ ਤੂੰ ਟੂਰ ਕਰਾਉਣੀ ਪਈ ਹੈ, ਅੰਦਰ ਏਸੀ ਲੱਗੇ ਨੇ ਤੇਰੇ ਪਿਓ, ਅੰਦਰ ਦਾ ਕਰਾ, ਬਹਾਨਾ ਵੇ ਮਾਰ ਦੇਵੇ ਅੱਜ ਗਰਮੀ ਇਸ ਕਰਕੇ ਨਹੀਂ ਮੈਂ ਟੂਰ ਕਰਾਇਆ, ਅਤੇ ਜਿੱਥੇ ਬਾਹਰ ਦਾ ਤੂੰ ਟੂਰ ਕਰਾਉਣੀ ਵੀ ਉੱਥੇ ਗਰਮੀ, ਅੰਦਰ ਨਹੀਂ। ਅੱਡੇ ਝੂਠੇ ਨੇ ਭੈਣ ਦੇ ਯਾਰ, ਮੈਂ ਤੁਹਾਡੇ ਮੈਂ ਚਿੱਤੜਾਂ 'ਚ ਦੇ ਦੇਣਾ ਸਾਲਿਓ ਆ ਗੁੱਲਾ, ਭੈਣ ਦੇ ਯਾਰ ਐਡੇ ਝੂਠ ਭੈਣ ਚੋਦੋ, ਝੂਠ ਤੇ ਝੂਠ। ਫਿਰ ਉਹ ਬੰਦੇ ਨੇ ਇਹਨਾਂ ਨੂੰ ਤਾਂ ਬੁਲਾਇਆ ਕਿ ਉਹਨੇ ਥੋੜ੍ਹੀ ਬਹੁਤੀ ਸ਼ੋਅ ਕਰਨੀ ਸੀ ਆਪਣੀ, ਕਿ ਮੇਰੇ ਕੋਲ ਜਾਇਦਾਦ ਹੈ ਵੇ, ਮੇਰੇ ਕੋਲ ਮੁਰਗੇ ਮਰ ਕੇ ਮੈਂ ਰੱਖੇ ਨੇ, ਮੇਰੇ ਕੋਲ ਆਹ ਗੱਡੀਆਂ ਨੇ,
ਹੈਂ ਉਹਨੇ ਇਹਨਾਂ ਨੂੰ ਵੋਟੀ ਪਾਈ ਸਾਲੇ ਹਲਕ ਗਿਆ ਸਾਰਾ ਟੱਬਰ ਹਲਕ ਗਿਆ ਵੀ ਸਾਨੂੰ ਬੰਦੇ ਨੇ ਉਹ ਸਾਲਿਓ ਮਸ਼ਹੂਰੀ ਕਰਾਉਂਦਾ ਮੈਂ ਤੁਹਾਡੇ ਕੋਲ ਦਗੜ ਦੱਲਿਓ ਉਹਨੇ ਤੁਹਾਨੂੰ ਮੂੰਹ ਨਹੀਂ ਲਾਇਆ ਉਹ ਐਡਾ ਖਾਨਦਾਨੀ ਬੰਦਾ ਵੀ ਵੇਖੋ ਉਹਨੇ ਕਿੱਦਾਂ ਇਸਤੇਮਾਲ ਕੀਤੇ ਨੇ ਉਹ ਇੱਕ ਵਾਰੀ ਇੱਕ ਲਫ਼ਜ਼ ਨਹੀਂ ਆਪਣੇ ਮੂੰਹ 'ਚ ਬੋਲਿਆ ਉਹ ਮੂੰਹ ਨਹੀਂ ਲਾਉਂਦਾ ਇਹ ਸਾਲੇ ਸਿਰਫ ਉਹਦੇ ਘਰ ਸੌਣ ਜਾਂਦੇ ਸੀ ਉਹ ਸਾਲਿਓ ਕਿਤੇ ਹਰਿਮੰਦਰ ਸਾਹਿਬ ਗਏ ਹੁੰਦੇ ਉੱਥੇ ਦੇ ਕੋਈ ਇਤਿਹਾਸ ਬਾਰੇ ਬੱਚਿਆਂ ਨੂੰ ਦੱਸਦੇ ਕੋਈ ਅੱਖਾਂ ਖੁੱਲਦੀਆਂ ਕਿਸੇ ਦੀਆਂ ਅਤੇ ਕੰਜਰੋਂ ਤੁਸੀਂ ਆਪਣਾ ਹੀ ਕੰਜਰਖਾਨਾ ਪਾਇਆ ਹੁੰਦਾ ਜੀ ਅੱਛਾ ਸਰ ਮੈਂ ਗੱਲ ਕਰਦਾ ਪਿਆ ਸੀ ਕਿ ਮੰਗਤਾ ਵੀਰ ਇੱਥੇ ਬੈਠਾ ਮੰਗਤਾ ਇੱਥੇ ਬੈਠਾ ਜਿਹੜੀ ਕੱਲ੍ਹ ਵਾਲੀ ਵੀਡੀਓ ਇਹਨਾਂ ਦੀ ਅਤੇ ਮੁਸ਼ਕ ਪਿੱਛੇ ਬੈਠੀ ਅਤੇ ਢੋਂਗੀ ਬਾਬਾ ਪਿੱਛੇ ਬੈਠਾ ਉਸ ਵੀਡੀਓ ਦਾ ਮੈਂ ਕਿਹਾ ਕਲਿੱਪ ਹੈ ਤੁਸੀਂ ਉਹ ਇਹਦੀ ਵੀਡੀਓ 'ਤੇ ਵੀ ਜਾ ਕੇ ਵੇਖ ਸਕਦੇ ਨਾ ਹੈਂ ਜਿਹੜੀ ਕੱਲ੍ਹ ਵਾਲੀ ਵੀਡੀਓ ਜਿਹੜੀ ਸ਼ਨੀਵਾਰ ਵਾਲੀ ਵੀਡੀਓ ਇੰਨੇ ਮਿੰਟ 'ਤੇ ਵੇਖਿਓ ਸਾਲਾ ਮੰਗਤਾ ਇੰਨੀ ਗੰਦੀ ਗਾਲ ਕੱਢਦਾ ਨਾ ਜਿਹੜਾ ਇਹਦੇ ਕੋਲ ਮੁੰਡਾ ਵੀਰ ਨਹੀਂ ਬੈਠਾ ਉਹ ਸ਼ਰਮਾ ਗਿਆ ਉਹਨੂੰ ਸ਼ਰਮ ਆ ਗਈ ਵੀ ਉਹ ਗਾਲ ਸੁਣ ਕੇ ਅਤੇ ਢੋਂਗੀ ਬਾਬਾ ਵੀ ਨਹੀਂ ਹੱਸਿਆ ਗਾਲ ਸੁਣ ਕੇ ਮੁਸ਼ਕ ਖਿੜ ਖਿੜ ਕੇ ਹੱਸਦੀ ਵੀ ਜਿੱਦਾਂ ਗੂੰਗੀ ਵੇਖ ਕੇ ਨਹੀਂ ਹੱਸਦੀ ਮੁੰਡੇ ਸਮਝ ਗਏ ਨੇ ਗੂੰਗੀ ਕਿਹਨੂੰ ਵੇਖ ਕੇ ਹੱਸਦੀ ਤੀ ਉੱਦਾਂ ਹੱਸਦੀ ਪਈ ਹੈ ਉਹ ਭੈਣ ਚੂ ਚਾਲੂ ਔਰ ਤੇਰਾ ਮੈਂ ਮੇਰਾ ਦਿਲ ਕਰਦਾ ਤੈਨੂੰ ਮੈਂ ਕੱਦੂ ਕੱਦੂ ਤੇਰੇ ਮੂੰਹ 'ਤੇ ਮੂੰਹ ਤੇਰੇ 'ਤੇ ਮਾਰਾ ਭੈਣ ਚੂ ਤੇਰੇ ਬਰਾਛਾਂ ਪਾੜ ਕੇ ਰੱਖਦਾ ਭੈਣ ਚੂ ਕੈਸੀ ਔਰਤ ਹੈ ਯਾਰ ਵੀ ਗੰਦੀ ਗਾਲ ਜਿਹਨੇ ਉਹ ਗੰਦੀ ਗਾਲ ਸੁਣਨੀ ਹੈ ਡਿਸਕ੍ਰਿਪਸ਼ਨ 'ਚ ਮੇਰਾ ਲਿੰਕ ਇੰਸਟਾਗ੍ਰਾਮ ਦਾ ਕਲਿੱਕ ਕਰੋ ਸਿੱਧਾ ਉਹਦੇ 'ਤੇ ਉਹ ਸਟੋਰੀ ਵੇਖੋ ਮੇਰੀ ਭੈਣ ਚੋ ਯਾਰ ਕੰਜਰ ਟੱਬਰ ਹੈ ਇੱਧਰ ਜੱਬਲ ਮਾਰਦੀ ਸੁਣ ਲਓ ਇਹਦੀ ਮੈਂ ਭੈਣ ਨੂੰ ਉਹ ਜੱਬਲ ਮਾਰਤੇ ਸਾਲਾ ਇਹਨਾਂ ਨਾਲ ਵੀ ਕੰਜਰ ਹੈ ਅੱਛਾ ਘਰੋਂ ਤੁਰਦੇ ਨੇ ਤਿੰਨ ਚਾਰ ਦੋਸਤ ਨਾ ਹਰਿਮੰਦਰ ਸਾਹਿਬ ਸੇਵਾ ਕਰਨ ਜਾਣਾ ਸੇਵਾ ਸੁਵਾ ਕੋਈ ਨਹੀਂ ਕਰਦੇ ਸਾਲੇ ਉੱਥੇ ਜਾ ਕੇ ਹੋਟਲਾਂ 'ਚ ਰਹਿਣ ਲੱਗ ਪੈਂਦੇ ਨੇ ਪਤਾ ਨਹੀਂ ਹੋਟਲਾਂ 'ਚ ਸਾਲਿਆਂ ਨੇ ਕਿਹੜੀ ਆਪਣੀ ਬੇਬੇ ਚੂੜਿਆਂ ਦੀ ਬਿਠਾਈ ਜਿਹਦੀ ਹੱਥ ਦੀਆਂ ਪੱਕੀਆਂ ਖਾਣ ਜਾਂਦੇ ਨੇ ਉਹ ਭੈਣ ਚੋਦੋ ਜੇ ਚੱਲੇ ਉਹ ਘਰੋਂ ਹਰਿਮੰਦਰ ਸਾਹਿਬ ਸੇਵਾ ਕਰਨ ਵਾਸਤੇ ਅਤੇ ਸਰਾਂ 'ਚ ਜਾ ਕੇ ਆਮ ਲੋਕਾਂ ਵਾਂਗ ਰਹੋ ਹਾਂ ਪਤਾ ਤੁਹਾਨੂੰ ਲੱਗੇ ਫਿਰ ਪਰ ਨਹੀਂ ਫਿਰ ਫਿਰ ਸਟਾਰਾਂ ਵਾਲੀ ਫੀਲਿੰਗ ਨਹੀਂ ਨਾ ਆਉਂਦੀ ਸਾਲਿਆਂ ਦੀ ਇਹ ਤਾਂ ਸਾਲਾ ਦਿੱਲੀ ਧਰਨੇ 'ਚ ਗਿਆ ਸੀ ਅਤੇ ਉੱਥੇ ਜਾ ਕੇ ਹੋਟਲਾਂ 'ਚ ਰਹਿੰਦਾ ਪਿਆ ਸੀ ਅੱਛਾ ਹੁਣ ਚੱਲ ਗਿਆ ਸਾਲਾ ਉੱਥੇ ਨਾ ਚੰਬੇ ਦੀਆਂ ਪਹਾੜੀਆਂ 'ਚ ਅਤੇ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਇਆ ਹੁਣ ਇਹਦੀ ਨਾ ਢੋਈ ਦੁਖੀ ਅਤੇ ਨਾ ਲੱਤ ਦੁਖੀ ਦਿੱਲੀ ਧਰਨੇ 'ਚ ਭੇਜੋ ਇਹਨੂੰ ਵੇਖੀ ਸੀ ਕਿੱਦਾਂ ਜੀ ਨਾਨੀ ਯਾਦ ਆਉਂਦੀ ਇਸ ਬੰਦੇ ਨੂੰ ਸਾਲੇ ਦਗੜ ਦੱਲੇ ਨੂੰ ਇਹ ਭੈਣ ਦਾ ਯਾਰ ਬਾਹਰ ਚੱਸ ਲਿਆਂਦਾ ਅਤੇ ਇਹਨੂੰ ਘਰ ਦਾ ਨਹੀਂ ਪਤਾ ਵੀ ਉੱਥੇ ਘਰ ਸਾਡੇ ਬਜ਼ੁਰਗ ਬੈਠੇ ਨੇ ਉੱਥੇ ਚੱਲ ਜਾਈਏ ਅਸੀਂ ਸਾਲਾ ਚਿੱਟੀ ਦਾੜੀ ਵਾਲਾ ਭੈਣ ਚੋ ਇਹਦੀ ਮੈਂ ਭੈਣ ਨੂੰ ਮੈਂ ਤੇਰੀ ਮੈਂ ਮਾਰ ਮਾਰ ਕੇ ਨਾ ਤੇਰੀ ਮੈਂ ਕੱਦੂ ਵਰਗੀ ਕਰ ਦੇਣੀ ਸਾਲਿਆ ਵੀ ਸਿੱਧੂ ਦਾ ਕੱਲ੍ਹ ਪਰਸੋਂ ਗਾਣਾ ਆਇਆ ਨਵਾਂ ਅਤੇ ਉਹਦੇ ਥੱਲੇ ਜਾ ਕੇ ਕਮੈਂਟ ਕਰਦਾ ਪਿਆ ਕਹਿੰਦਾ ਮੇਰੀ ਨਵਾਂ ਵਲੋਗ ਆਇਆ ਖਤਰੋਂ ਕੇ ਖਿਲਾੜੀ ਉਹ ਜਾ ਕੇ ਵੇਖੋ ਆਹ ਚਵਲ ਬੰਦਾ ਵੇਖ ਲਓ ਫਿਰ ਲੋਕਾਂ ਨੇ ਦੀ ਉਹ ਮਾਂ ਭੈਣ ਇਹਦੀ ਉਹ ਕੀਤੀ ਨਾ ਸਾਲਾ ਕਮੈਂਟ ਹੀ ਫਿਰ ਉੱਥੋਂ ਐਡਿਟ ਕਰ ਗਿਆ ਫਿਰ ਹੋਰ ਕੁਛ ਲਿਖ ਦਿੱਤਾ ਨੇ ਕਮੈਂਟ ਐਡਿਟ ਕਰ ਸਕਦਾ ਬੰਦਾ ਐਡਿਟ ਕਰ ਗਿਆ ਲਿਖ ਦਿੱਤਾ ਫਿਰ ਜਦੋਂ ਹਰਿਮੰਦਰ ਸਾਹਿਬ ਗਿਆ ਸੀ ਨਾ ਹਫ਼ਤਾ ਪਹਿਲਾਂ ਵੀ ਇਹ ਪਤਾ ਜਾਂਦਾ ਰਹਿੰਦਾ ਹਫ਼ਤੇ ਹਫ਼ਤੇ ਬਾਅਦ ਅਤੇ ਹਫ਼ਤਾ ਪਹਿਲਾਂ ਨਾ ਇਹ ਹਰਿਮੰਦਰ ਸਾਹਿਬ ਗਿਆ ਸੀ ਦੇ ਕਰਾਉਣ ਵਾਸਤੇ ਨਾ ਲਾਈਨ 'ਚ ਲੱਗਾ ਅਤੇ ਇਹਦੇ ਨਾ ਫੋਨ ਦੀ ਲਾਈਟ ਜਗਦੀ ਰਹਿ ਗਈ ਸਕਰੀਨ ਦੀ ਆਪੇ ਜਗੀ ਆਟੋਮੈਟਿਕ ਨਾ ਕਿਸੇ ਦਾ ਨੋਟੀਫਿਕੇਸ਼ਨ ਆਇਆ ਹੋਏਗਾ ਉਹਦਾ ਮੈਂ ਸਕਰੀਨਸ਼ੋਟ ਲਿੱਤਾ ਵੇਖੋ ਇਹਨੂੰ ਕੋਈ ਬੰਦਾ ਗਾਲਾਂ ਕੱਢ ਰਿਹਾ ਕਿਆ ਚੂਤੀਆ ਆਦਮੀ ਹੈ ਤੇਰੀ ਭੈਣ ਆਹ ਤੇਰੀ ਇੱਜ਼ਤ ਹੁੰਦੀ ਫਿਰ ਸਾਲਾ ਜਿੱਥੇ ਜਾਏਗਾ ਜੇ ਲਾਡੀ ਜਿਹੜਾ ਇਹਦਾ ਯਾਰ ਲਾਡੀ ਹੈ ਉਹਦੇ ਨਾਲ ਤੁਰ ਪਿਆ ਮੈਂ ਤਾਂ ਲਾਡੀ ਭਾਅ ਜੀ ਪਲੈਨ ਕਰ ਰਿਹਾ ਅਤੇ ਜੇ ਕਿਸੇ ਹੋਰ ਨਾਲ ਚੱਲ ਪਿਆ ਮੈਂ ਤਾਂ ਭਾਅ ਜੀ ਪਲੈਨ ਕਰ ਰਿਹਾ ਵੀ ਸਾਲੇ ਕਿਹੜਾ ਤੇਰਾ ਐਡਾ ਪਲੈਨ ਜਿਹੜਾ ਅਮਰਿੰਦਰ ਸਿੰਘ ਫੈਲਾਂ 'ਤੇ ਸੈਨ ਨਹੀਂ ਕਰਦਾ ਪਿਆ ਵੀ ਜੇ ਇਹ ਪਲੈਨ ਪਾਸ ਹੋ ਗਿਆ ਨਾ ਜੱਬਲ ਮਾਰਦਾ ਅਤੇ ਪੰਜਾਬ ਦੇ ਵਿੱਚ ਤੇ ਰੁਜ਼ਗਾਰ ਆ ਜਾਣਾ ਉਹ ਤੇਰੀ ਭੈਣ ਨੂੰ ਕਿਹੜਾ ਸਾਲਾ ਤੇਰਾ ਐਡਾ ਪਲੈਨ ਹੈ ਭੈਣ ਦਾ ਯਾਰ ਮੈਂ ਤਾਂ ਲਾਡੀ ਭਾਅ ਜੀ ਪਲੈਨ ਕਰ ਰਿਹਾ ਸਾਲਾ ਮੇਰਾ ਪਲੈਨਾਂ ਦਾ ਤੇਰੀ ਮੈਂ ਮਾਰ ਤੇਰੀ ਜਨਾਨੀ ਦੇ ਚਿੱਤੜ ਸੇਕ ਰਹੀ ਸਾਲਿਆ ਉਹ ਤਾਂ ਵਿਚਾਰੀ ਹੁਣ ਵਲੋਗਾਂ 'ਚ ਨਹੀਂ ਆਉਂਦੀ ਜਿੱਦਣ ਆ ਗਈ ਹੁਣ ਉੱਧਰ ਮੈਂ ਉਹਦੇ ਚਿੱਤੜ ਸੇਕਾਂਗਾ ਭੈਣ ਦਾ ਯਾਰ ਮੈਂ ਤਾਂ ਲਾਡੀ ਭਾਅ ਜੀ ਨਾਲ ਪਲੈਨ ਕਰ ਰਹੇ ਹਾਂ ਚਲੋ ਜੀ ਮਿਲਦੀ ਅਗਲੀ ਵੀਡੀਓ 'ਚ ਅਤੇ ਜਿਹੜੇ ਹਰਮਨ ਚੀਮੇ ਦੀ ਤੁਹਾਨੂੰ ਮੈਂ ਗੱਲ ਦੱਸੀ ਵੀ ਉਹਦੀ ਉਹ ਕੋਮਲ ਨੂੰ ਭੈਣ ਕਹਿੰਦਾ ਪਰ ਕੋਮਲ ਦਾ ਜਿਹੜਾ ਬੋਏਫ੍ਰੈਂਡ ਹੈ ਉਹ ਘਰ ਆਉਂਦਾ ਇਹਨਾਂ ਦੇ ਅਤੇ ਉਹ ਕੋਮਲ ਦੇ ਨਾਲ ਲਿਵਿੰਗ ਰਿਲੇਸ਼ਨ 'ਚ ਰਹਿੰਦਾ ਪਿਆ ਚਲੋ ਲਵ ਮੈਰਿਜ ਕਰਾਉਣੀ ਮੈਂ ਪਹਿਲਾਂ ਵੀ ਕਿਹਾ ਮਾੜੀ ਨਹੀਂ ਪਰ ਇਹ ਜਿਹੜਾ ਕਲਚਰ ਇਹਨਾਂ ਨੇ ਜਿਹੜਾ ਦਿਖਾਉਣਾ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਵੀ ਲਿਵਿੰਗ ਰਿਲੇਸ਼ਨ 'ਚ ਰਹੋ ਤਾਂ ਉਹਦਾ ਕੀ ਅਸਰ ਪਏਗਾ ਜੇ ਤੁਹਾਨੂੰ ਲੱਗਦਾ ਕਿ ਮਾੜੀ ਚੀਜ਼ ਇਹਨੂੰ ਸਾਰੇ ਨੂੰ ਕਮੈਂਟ ਜਾ ਕੋ ਸ਼ੇਮ ਹੁਣ ਇਹਦਾ ਨਾਂ ਲਿਖਿਓ ਸ਼ੇਮ ਹੁਣ ਭੈਣ ਚੋ ਤੈਨੂੰ ਅਕਲ ਆਵੇ ਅਤੇ ਜਦੋਂ ਕਮੈਂਟ ਤੁਸੀਂ ਕਰੋਗੇ ਨਾ ਜਾ ਕੇ ਸਕਰੀਨਸ਼ੋਟ ਲੈ ਲਿਓ ਮੈਨੂੰ ਇੰਸਟਾਗ੍ਰਾਮ 'ਤੇ ਸੈਂਡ ਕਰ ਦਿਓ ਦੇਖਦੇ ਹਾਂ ਸਾਲਾ ਕੱਟਦਾ ਕਿ ਨਹੀਂ ਭੈਣ ਤਾਂ ਜਿਹੜੇ ਵੀ ਕੱਟਦਾ ਹੁੰਦਾ ਨਾ ਸਾਲੇ ਨੂੰ ਅਕਲ ਸਿਖਾਓ ਵੀ ਇਹ ਚੀਜ਼ਾਂ ਪ੍ਰਮੋਟ ਨਹੀਂ ਕਰਨੀਆਂ ਇਹ ਸਾਲੇ ਜਿਹੜੇ ਨੇ ਗੰਦੇ ਕੰਮ ਉਹਨਾਂ ਨੂੰ ਬੜੀ ਜਲਦੀ ਪ੍ਰਮੋਟ ਕਰ ਇਹਨੇ ਕਰਨਾ ਸੀ ਪ੍ਰਮੋਟ ਮੈਂ ਤਾਂ ਹੀ ਉਹ ਮੁੱਦਾ ਉਠਾਇਆ ਸੀ ਮੈਨੂੰ ਪਤਾ ਸੀ ਮੇਰਾ ਕੋਈ ਫਰਜ਼ ਨਹੀਂ ਬਣਦਾ ਕਿਸੇ ਦੀ ਲਾਈਫ 'ਚ ਝਾਕਣਾ ਪਰ ਮੈਨੂੰ ਪਤਾ ਇਸ ਗੰਦੀ ਨਾਲੀ ਦੇ ਕੀੜੇ ਦਾ ਇਹਨੇ ਪ੍ਰਮੋਟ ਹਾਈਲਾਈਟ ਕਰਨੀ ਹੀ ਚੀਜ਼ ਜਿੱਦਾਂ ਲਵ ਮੈਰਿਜ ਹੈ ਮੈਨੂੰ ਪਤਾ ਲੱਗ ਗਿਆ ਜੀ ਲਵ ਮੈਰਿਜ ਤੂੰ ਵੀ ਇਹ ਸਾਲਾ ਲਵ ਮੈਰਿਜ ਨੂੰ ਜਿਹੜਾ ਕਹਿੰਦਾ ਪਿਆ ਸਾਰੇ ਪੰਜਾਬ 'ਚ ਇੱਦਾਂ ਹੋਣਾ ਹੁਣ ਕਹਿੰਦਾ ਥੋੜ੍ਹੇ ਚਿਰਾਂ ਬਾਅਦ ਸਾਰੇ ਪੰਜਾਬ 'ਚ ਲਵ ਮੈਰਿਜ ਹੋਇਆ ਕਰਨੀ ਇਹ ਗੰਦੇ ਨਾਲੀ ਦੀ ਕੀੜੇ ਦੀ ਮੈਨੂੰ ਸੋਚ ਪਤਾ ਲੱਗ ਗਈ ਸੀ ਇਸ ਕਰਕੇ ਮੁੱਦਾ ਸੀ ਠੀਕ ਹੈ ਜੀ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ ਕਿਸੇ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।